जस्ट भी देख रहे हो तुम मैं के पी सिंह तुहाड़ा स्वागत करदा मुल्क भर के मिशन 2019 का रौला पै रहा है इस रोल के विचारे जज्बाती मुद्दों से सियासत की जा रही है भावनावां भड़काईयां जा रही भावनावां भड़काउण दे विचाले मुद्दों की गल नहीं की जा रही तो पंजाब भी इस तो वक्रा नहीं है पंजाब हालांकि ये जज्बाती भावनावां वक्रियां है पूरे मुल्क नालों तो पर एको सवाल पूछना लाजमी है जो शायद ये सियासी सभा में यह सवाल आउट है पर हुण यह सवाल पूछना लाजमी है वड्डे वड्डे लीडर पंजाब आ रहे हैं तो उन्होंने यह सवाल पूछना लाजमी है किहड़े मुद्दे ते वोट पावेगा पंजाब मुद्दे ते पंजाब अज बहस इसलिए कर रहे हैं टू द पॉइंट वे तुहानू पॉइंट टू पॉइंट दस दिए लोग सभा चुनाव के आखिरी गेड़ में पंजाब वोटिंग करेगा सत्तवां गेड़ होगा 19 मई तो पहला सारिया धिरां ने खूब जोर लगा दिता चोन प्रचार दौरान कई धिरां के नुमाइंदा का विरोध भी हो रहा इंज विच एक धिर नहीं सारिया धिरां का विरोध हो रहा जागरूक हो रही जनता सियासतदानों सवाल पूछ रही है सवाल भी यहोजे पूछे जा रहे हैं जिन्हों का जवाब सियासतदानों को है नहीं तो कहें कि वोटों का टाइम है जवाब देने का टाइम नहीं है भज रहे हैं बुद्धिजीवी वर्ग मुद्दा भी होनी सियासत करके चिंता से डुबया बुद्धिजीवी वर्ग पहला भी डुबया रहा चिंता के हूँ ज़्यादा डुब गया है पता नहीं क्यों ज़्यादा डुब गया समझने की कोशिश करेंगे बुद्धिजीवी बुलाए है परिवार के चेहर की दूषणबाजी वोटर दुबदा च पाया कि वोट किनू पाइए परिवार को पाइए चेहर में पाइए ज मुद्दों को पाइए मुद्दे तो गल ही नहीं हो रही सवाल एक पूछा बड़ा सवाल यह पूछा पंजाबी आ गए जज्बाती मसले भारूकर मुद्दों का संकट खड़ा करने पिछे कि सियासी चाल है कोई साजिश तो नहीं रची जा रही यही सवाल पूछा पैनल साडा मौजूद है उन्होंने तारफ करा रहा डॉक्टर पहला गर्ग माहर के तौर पर साडा मौजूद रहेंगे सबका रजिस्टर ने बाफरी यूनिवर्सिटी ऑफ हेल्थ साइंस सिक्ख्या ढांचे से सेहत ढांचे बारे उन्होंने चंगी तरह समझ हैगी है जो सिक्ख्या ढांचे से सेहत बारे समझ होंगी है तो फिर खेडा बारे अपने पता लग जाता तो फिर यह भी पता लग जाता कि बेरोजगार होंगी जवानी नशे च गलतान क्यों होंगी है डॉक्टर गर्ग तुहाडा बहुत स्वागत है ये बुद्धिजीवी वर्ग में आते हैं तो डॉक्टर गर्ग में बड़ी चिंता हैगी है हरदीप सिंह किंगरा कांग्रेस से बुला रहे हैं इकबाल सिंह आम आदमी पार्टी बुला रहे हैं अमरदीप सिंह धारनी श्रोमणी अकाली दल बुला रहे हैं बूटा सिंह बराकी पंजाबी एकता पार्टी के बुला रहे हैं पंजाब एकता पार्टी के बुला रहे हैं ये दस देंगे क्लीयर हूँ पंजाबी एकता पार्टी के पंजाब एकता पार्टी है तो हालांकि जिन्हें ने पंजाब डेमोक्रेटिक अलायंस बनाया है उनकी नुमाइंदगी करते हैं गुरु सिंह बरागी तुम्हें की गई पंजाबी एकता पार्टी पंजाब एकता नहीं साड़ी जी पार्टी रजिस्टर्ड हुई है जी पंजाब एकता पार्टी के नाम नाल रजिस्टर्ड फिर तो बहुत वधिया गल है बुद्धिजीवी वर्ग या पोलिटिकल क्लास वालों उभारे मुद्दे नहीं अज खुशी की गल ये मुद्दे आम वोटर वालों उभारे जा रहे हैं जेडे फाल्स प्रोमिस करने वाली साड़िया पोलिटिकल पार्टीज है जो लोगों की सरदल से जा रही लोकी उन्हां नूं पुछदे ने जो रोजगार कित्थे ने किसानां दे कर्जियां दा की होया अपार्ट फ्रॉम मैनी थिंग्स गुरु ग्रंथ साहब की बेअदबी यस है ही है वो डोमेन दे विच पंजाबी उन्हां नूं भुलणगे नहीं फार्मर जिहड़ियां आत्महत्या हो रही ड्रग्स दीआं गल्लां ये सारे मुद्दे मेन हैगे तारे साहब तुसीं कहड़ा मुद्दा लैके जा रहे हो पब्लिक दे विच कि सिर्फ ये मुद्दा लैके जा रहे हो कि बरगाड़ी मोर्चे ते बरगाड़ी बेअदबी ते बरगाड़ी कांड ते जिहड़ी सियासत हो रही है वो उस तों सानूं बख्श दो नहीं बिल्कुल नहीं असं ये किसी ने बख्शन वाली गल कोई नहीं कर रहे हैं हाँ साढ़े तो सियासत जरूर हो रही है बरगाड़ी मामले च पर असी उनू काउंटर करन लई अपने ही सफाई देन लई तुसी काउंटर ही करदे पे ना मेरा सवाल ही है तुसी काउंटर ही करदे पे हो तुसी रियल इश्यूज दी गल ही नहीं करदे पे रियल इश्यूज दी असी गल करदे आ जो पंजाब दे मुद्दे हैगे आ उहनां ते हमेशा ही श्रोमणी अकाली दल पहरा दिंदा रहूगा और नाल दी नाल जिहड़े नवें मुद्दे जिहड़े हैगे आ देश लई क्योंकि ये इलैक्शन हैगी है जिहड़ी पार्लीमेंट दी इलैक्शन होण करके इहदा जिहड़ा केंद्र हैगा उह दिल्ली दे विच हैगा इस करके जिहड़ा इलैक्शन हैगी आ उह आम तौर ते जिहड़ी हैगी दिल्ली दे विच दो धड़ियां दे विच लड़ी जांदी हैगी साहिब हुण वी आपां गल्लां बातां नूं सारी जांदे मेरा सिंपल सवाल हैगा तुसीं मुद्दे छड्ड के मोदी मोदी क्यों करदे नहीं असीं बिल्कुल नहीं मुद्दे छड्डदे मुद्दे छड्ड के मोदी मोदी क्यों करदे पे तुसीं बिल्कुल नहीं असीं मुद्दे छड्डदे तुसीं वी चेहरे सियासत करदे पे हो पंजाब दे मुद्दे ओही दे ओही हैगे आ पर हां सेंटर दे विच जिहड़ी हैगी आ जिहड़ी बीजेपी दी भाईवालता दी जिहड़ी हैगी आ पार्टी असीं चाहुंदे आ कि वह देश दा जिहड़ा भविख हैगा उहदे हत्थां दे विच ज़्यादा महफूज हैगा असीं उहदे लई उहनां दीआं नीतियां ते यानी कि राष्ट्रवाद ते चल पिओ तुसीं राष्ट्रवाद भी एक मुद्दा है चलो ठीक है मैं राष्ट्रवाद मुद्दा लिखा नहीं सीगा मैनूं लगदा हुण राष्ट्रवाद पंजाब दे विच जे राष्ट्रवाद मुद्दा हैगा तां तारी साहिब मैनूं अफसोस हो रिहा है तुहाडे तुहाडे बयान ते मैनूं अफसोस हो रिहा तारी साहिब जे पंजाब विच राष्ट्रवाद दा मुद्दा हैगा मैनूं तुहाडे बयान ते अफसोस हो रिहा है तारी साहिब माफ करना जे पाकिस्तान और हिंदुस्तान दी कोई गल हुंदी है ਤਾਂ ਸਭ ਤੋਂ ਪਹਿਲਾਂ ਜਿਹੜਾ ਪਿੱਟਣ ਵਾਲੀ ਗੱਲ ਹੁੰਦੀ ਆ ਉਹ ਪੰਜਾਬ ਦੀ ਹੁੰਦੀ ਆ ਤਾਨੀ ਸਾਹਿਬ ਫਿਰ ਪੰਜਾਬ ਦੇ ਵਿੱਚ ਰਾਸ਼ਟਰਵਾਦ ਦਾ ਮੁੱਦਾ ਹੈਗਾ ਤਾਨੀ ਸਾਹਿਬ ਮੈਨੂੰ ਤੁਹਾਡੇ ਬਿਆਨ ਤੇ ਅਫਸੋਸ ਹੋ ਰਿਹਾ ਤਾਨੀ ਸਾਹਿਬ ਕੀ ਕਰੀ ਜਾਂਦੇ ਆ ਤੁਸੀਂ ਰਾਸ਼ਟਰਵਾਦ ਪੰਜਾਬ ਦੇ ਵਿੱਚ ਰਾਸ਼ਟਰਵਾਦ ਸਿਖਾਉਣਾ ਪਊਗਾ
बिल्कुल आम पार्टी मुद्दा करके आई है जो पार्टियां फेल हो गई उदो असी एंट्री मारी है तो असी काम करके दिखाता दिल्ली का मॉडल असी पंजाब दस रहे हैं असी मेन हेल्थ ते एजुकेशन बाकी मुद्दे तो पिछे इनू जिवें असी दिल्ली च प्रूव किया मैनीफेस्टो है जो जारी किया इकबाल सिंह जी हुण तुसीं स्वामीनाथन कमिशन की सब तो पहला गल की है स्वामीनाथन कमिशन रिपोर्ट लागू करवाने केंद्र सरकार नूं तुसीं कि मजबूर कर लोगे पहला तुहाडे कोल 4 एमपीसी दो पासे हो गए वो तुसीं मजबूर कर नहीं सके हुण किवें कर लोगे हुण तां तुहाडे हालात वैसे ही बड़े माड़े वो तो तुसीं लड़े भी 400 तों बाद सीटां ते सी हुण तुसीं देतियां त्यों जदों तुहाडी झोली च दाणे आ जाण तुसीं अपने बेस ते भी कर सकदे दिल्ली असीं करता 2600 नूं कण खरीद रहे इत्थे 1800 नूं तुसीं अपने कोलों भी दे दो बोनस दे के भी तुसी लागू दिल्ली ते पंजाब दा कंपैरिजन नहीं हो सकदा सेंटर नाल लड़ाईयां देखो मैं पहला भी गल कीती सी माफ करना है दिल्ली ते पंजाब दा कंपैरिजन असी नहीं कर सकदे के दिल्ली दी जो इकोनॉमिक कंडीशन है दिल्ली जो भूगोलिक कंडीशन है पंजाब नाल उहदा कंपैरिजन कदे भी नहीं कीता जा सकदा इकबाल सिंह दिल्ली 70 विधानसभा हलके इत्थे 117 हलके किन्ने घट है और किन्ने क वध है इकबाल सिंह आप हलकियां दी गल जे आप इदा गल करांगे आप इदा गल करांगे नहीं एग्रीकल्चर लैंड उत्थे 80000 एकड़ है बस ठीक है फिर इत्थे दा तुसी बजट भी जे सरकारां चाहण तो बजट भी बहुत बड़ा पंजाब का जे इत्थे करप्शन रोक के बजट बढ़ाया जा सकता ते ये गल कर सकते हो ये गल कर सकते हो इत्थे कुछ नहीं हो रहा बजट बढ़ाने बार बाकी जिहड़ा 58% पंजाब का टैक्स का पैसा सेंटर जा रहा कोई सरकार चाहे अकाली सरकार है चाहे कांग्रेस की सरकार है कदे मुद्दा नहीं चुका भी 58% तो सानू पंजाब नू की दे रहा सेंटर कदे मुद्दा चुका इन्होंने कदे नहीं चुका है इस करके साडे किसान 900,000 किसान तक मर गए साडे नशे च बेरोजगार होए नशे च बढ़ जाने अपने नौजवान नशा कर करके मर गए इस करके साडी जिहड़ी आर्थिक हालत है वो पंजाब की निगरती जा रही है इनू कौन एड्रेस करूगा ठीक है नशा दिल्ली जो बहुत हैगा इकबाल सिंह नशा दिल्ली जो बहुत हैगा सानू भी समझना पड़ेगा उठे कोई मन दिखा दो मौत हुंदी है नहीं आपदे पंजाब भी क्यों आया नहीं एम्स ने भी रिपोर्ट देती ना हम कहन नाल ता नहीं होना नहीं नहीं कहन नाल लड़कियां दा भी आ गया उठे उठे जिने तुसीं शराब दे लाइसेंस वंडिया तुसीं ओही पुछिया करो दी सरकार नूं हरदीप सिंह किंगरा ਹਾਂਜੀ ਕਿੰਗਰਾ ਮੇਰਾ ਸਵਾਲ ਬੜਾ ਸਿੰਪਲ ਹੈਗਾ ਤੁਹਾਨੂੰ ਤੁਹਾਡੀ ਸਰਕਾਰ ਹੈ ਪੰਜਾਬ ਦੇ ਵਿੱਚ ਤੁਸੀਂ ਵਾਰ ਵਾਰ ਇਹ ਕਹਿ ਰਹੇ ਹੋ ਕਿ ਸਾਡੀਆਂ ਮਿਸ਼ਨ 13 ਹੈਗਾ ਮਿਸ਼ਨ 13 ਦੇ ਵਿੱਚ ਤੁਸੀਂ ਜਿਹੜੇ ਤੁਹਾਡੇ ਮੁੱਦੇ ਹੈਗੇ ਜਿਨ੍ਹਾਂ ਦੇ ਉੱਤੇ ਤੁਸੀਂ ਸਰਕਾਰ ਬਣਾਈ ਸੀ ਪੰਜਾਬ ਦੇ ਵਿੱਚ ਤੁਸੀਂ ਉਹਨਾਂ ਜ਼ਿਕਰ ਤੱਕ ਨਹੀਂ ਕਰਦੇ ਤੁਸੀਂ ਸਿਰਫ ਇਮੋਸ਼ਨਲ ਫੂਲ ਬਣਾ ਰਹੇ ਹੋ ਪੰਜਾਬ ਦੀ ਜਨਤਾ ਨੂੰ ਹਰਦੀਪ ਸਿੰਘ ਕਿੰਗਰਾ ਕਾਂਗਰਸ 'ਤੇ ਬਹੁਤ ਵੱਡਾ ਇਲਜ਼ਾਮ ਹੈ KP 2019 ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਹੈ ਇਹ ਬੜੀਆਂ ਵਿਸ਼ੇਸ਼ ਚੋਣਾਂ ਹੈ ਇਹ ਵਿਸ਼ੇਸ਼ ਚੋਣਾਂ ਇਸ ਕਰਕੇ ਹੈ ਕਿ ਭਾਰਤ ਦਾ ਭਵਿੱਖ ਜਿਹੜਾ ਉਹ ਇਹਦੇ ਤੱਕੜੀ ਦੇ ਵਿੱਚ ਪਿਆ ਹੈ ਇਸ ਵੇਲੇ ਹੋਣਾ ਕੀ ਹੈ ਕਦੇ ਵੀ ਦੇਖੋ ਤੁਸੀਂ 1950 ਤੋਂ ਲੈ ਕੇ 2019 ਤੱਕ ਕਦੇ ਵੀ ਪ੍ਰਧਾਨ ਮੰਤਰੀ ਦੇ ਬਿਆਨਾਂ ਦੀਆਂ ਕਿਤਾਬਾਂ ਛਪਦੀਆਂ ਹੈ ਲੈਕਚਰਸ ਬਾਏ ਪ੍ਰਾਈਮ ਮਿਨਿਸਟਰ ਨਹਿਰੂ ਲੈਕਚਰਸ ਬਾਏ ਪੰਜਾਬ ਦੇ ਲੋਕ ਵੋਟ ਪਾਉਣਗੇ ਕਿ ਕੇਂਦਰ ਦੇ ਵਿੱਚ ਤਬਦੀਲੀ ਲਿਆਂਦੀ ਜਾਵੇ ਕਿਉਂਕਿ ਦੇਸ਼ ਦਾ ਬੇੜਾ ਗਰਕ ਕਰਨ ਵੱਲ ਜਾ ਰਿਹਾ ਕੇਂਦਰ ਦੀ ਸਰਕਾਰ ਕੇਂਦਰ ਦੀ ਸਰਕਾਰ ਨੇ ਪ੍ਰਧਾਨ ਮੰਤਰੀ ਦੇ ਦਫ਼ਤਰ ਦਾ ਮਿਆਰ ਐਡਾ ਨੀਵਾਂ ਕਰ ਦਿੱਤਾ ਹੈ ਕਿ ਸਾਨੂੰ ਨਹੀਂ ਪਤਾ ਇਹ ਸਪੀਚਾਂ ਕਿਤੇ ਛਪਣਗੀਆਂ ਕਿਤਾਬ 'ਚ ਕਿ ਨਹੀਂ ਛਪਣਗੀਆਂ ਠੀਕ ਹੈ ਗਾਲਾਂ ਤੁਸੀਂ ਪ੍ਰਧਾਨ ਮੰਤਰੀ ਸਟੇਟਸਮੈਨ ਹੁੰਦੇ ਹੈ ਉਹਨਾਂ ਦੀ ਪਾਰਟੀ ਨਹੀਂ ਹੁੰਦੀ ਕੋਈ ਉਹਨਾਂ ਦਾ ਸਟੇਚਰ ਹੁੰਦਾ ਹੈਗਾ ਚਾਹੇ ਉਹ ਅਟਲ ਬਿਹਾਰੀ ਵਾਜਪਾਈ ਜੀ ਸੀ ਹੁਣੇ ਮੁੱਦੇ ਆਊਟ ਹੈ ਸਿਰ ਮੋਦੀ ਹੈ ਚਾਹੇ ਅਟਲ ਬਿਹਾਰੀ ਵਾਜਪਾਈ ਜੀ ਸੀ ਵਾਪਸ ਆਉਂਗਾ ਮੈਂ ਕੋਸ਼ਿਸ਼ ਕਰ ਰਿਹਾ ਕਿ ਮੁੱਦਿਆਂ ਤੇ ਇਹਨਾਂ ਨੂੰ ਕੇਂਦਰਿਤ ਕਰਾਂ ਕਿਉਂਕਿ ਜੇ ਮੁੱਦਿਆਂ ਤੇ ਕੇਂਦਰਿਤ ਹੋਣਗੇ ਨਹੀਂ ਗੱਲ ਹੋਵੇਗੀ ਚਗਰਦੇ ਦੀ ਗੱਲ ਕੌਣ ਕਰ ਰਿਹਾ ਹੈਗਾ ਪਲੀਤ ਹੁੰਦੇ ਪਾਣੀ ਦੀ ਗੱਲ ਕੌਣ ਕਰ ਰਿਹਾ ਹੈਗਾ ਸਾਡਾ ਵਾਤਾਵਰਨ ਦੂਸ਼ਿਤ ਹੋ ਰਿਹਾ ਉਹਦੀ ਗੱਲ ਕੌਣ ਕਰ ਰਿਹਾ ਹੈਗਾ ਸਿਰਫ ਦੂਸ਼ਣਬਾਜ਼ੀਆਂ ਕੀਤੀਆਂ ਜਾ ਰਹੀਆਂ ਹੈਗੀਆਂ ਇਸੇ ਕਰਕੇ ਸਵਾਲ ਪੁੱਛ ਰਿਹਾ ਕਿਹੜੇ ਮੁੱਦੇ ਤੇ ਵੋਟ ਪਾਏਗਾ ਪੰਜਾਬ ਬ੍ਰੇਕ ਤੋਂ ਬਾਅਦ ਵਾਪਸ ਆ ਕੇ ਪੁੱਛੂਗਾ ਜ਼ਰੂਰ ਸਵਾਲ ਇੱਕੋ ਪੁੱਛ ਰਿਹਾ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਪੰਜਾਬੀਆਂ ਅੱਗੇ ਜਜ਼ਬਾਤੀ ਮਸਲੇ ਭਾਰੂ ਕਰ ਮੁੱਦਿਆਂ ਦਾ ਸੰਕਟ ਖੜਾ ਕਰਨ ਪਿੱਛੇ ਕਿਹੜੀ ਸਿਆਸੀ ਚਾਲ ਹੈ ਡਾਕਟਰ ਪਹਿਲਾਂ ਕਰਕੇ ਤੁਸੀਂ ਬਹੁਤ ਚਿੰਤਾ 'ਚ ਹੁੰਦੇ ਹੋ ਪਿੰਡਾਂ ਅਤੇ ਸ਼ਹਿਰਾਂ 'ਚ ਪਾੜਾ ਵੱਧਦਾ ਜਾ ਰਿਹਾ ਹੈਗਾ ਕੋਈ ਸਿਹਤ ਦੀ ਗੱਲ ਨਹੀਂ ਕਰਦਾ ਪਿਆ ਕੋਈ ਸਿੱਖਿਆ ਦੀ ਗੱਲ ਨਹੀਂ ਕਰਦਾ ਪਿਆ ਕੋਈ ਖੇਡਾਂ ਦੀ ਗੱਲ ਨਹੀਂ ਕਰਦਾ ਪਿਆ ਹੈਗਾ ਇਹ ਮੁੱਦੇ ਆਊਟ ਕਿਉਂ ਹੈ ਵੈਸੇ ਮੈਂ KP ਜੀ ਇੱਥੋਂ ਸ਼ੁਰੂ ਕਰਾਂਗਾ ਜਿਹੜਾ ਤੁਸੀਂ ਕਿਹਾ ਵੀ ਪੰਜਾਬ ਨੂੰ ਕੋਈ ਰਾਸ਼ਟਰਵਾਦ ਸਿਖਾਏਗਾ ਪੰਜਾਬ ਨੇ ਸਾਰੀ ਉਮਰ ਰਾਸ਼ਟਰਵਾਦ ਨਾਲ ਜੀ ਹੈ ਪੰਜਾਬ ਨੇ ਸਭ ਤੋਂ ਜ਼ਿਆਦਾ ਕੁਰਬਾਨੀਆਂ ਕਰੀਆਂ ਨੇ ਇਸ ਦੇਸ਼ ਦੇ ਵਾਸਤੇ ਸਭ ਤੋਂ ਜ਼ਿਆਦਾ ਗਦਰੀ ਬਾਬੇ ਬਬਰ ਅਕਾਲੀ ਬਾਕੀ ਹੋਰ ਜਿਹੜੀਆਂ ਲਹਿਰਾਂ ਸੀਗੀਆਂ ਜਿਹਨੂੰ ਗਰਮ ਦਲੀਏ ਕਹਿੰਦੇ ਸੀ
ਉਹਦੇ ਵਿੱਚ ਅਸੀਂ ਪੰਜਾਬ ਨੇ ਈਵਨ ਅੰਨ ਦੇਣ ਦੇ ਵਿੱਚ PL480 ਦੇ ਅੰਦਰ ਸੋ ਪੰਜਾਬ ਨੇ ਸਭ ਤੋਂ ਵੱਧ ਕਰੋ ਇਹਨੂੰ ਕੋਈ ਰਾਸ਼ਟਰਵਾਦ ਸਿਖਾਉਣ ਦੀ ਲੋੜ ਨਹੀਂ ਨਾ ਇਹ ਨਾਰਾ ਪੰਜਾਬ ਵਾਸਤੇ ਕੋਈ ਨਾਰਾ ਮੈਂ ਲਿਖਿਆ ਵੀ ਨਹੀਂ ਮੈਂ ਰਾਸ਼ਟਰਵਾਦ ਦਾ ਮੁੱਦਾ ਲਿਖਿਆ ਵੀ ਨਹੀਂ ਤੁਸੀਂ ਨਹੀਂ ਲਿਖਿਆ ਜਿਹੜੇ ਰਾਸ਼ਟਰਵਾਦ ਦੀ ਗੱਲ ਕਰਦੇ ਨੇ ਉਹ ਇਹ ਪੰਜਾਬ ਤਬਾਹ ਹੋਏਗਾ ਉਸ ਰਾਸ਼ਟਰਵਾਦ ਦੇ ਨਾਂ 'ਤੇ ਕਿਉਂਕਿ ਇਹਦੇ ਇੰਨੇ ਜ਼ਿਲ੍ਹੇ ਉਹਦੇ ਨਾਲ ਲੱਗਦੇ ਨੇ ਰਾਸ਼ਟਰਵਾਦ ਦਾ ਮਤਲਬ ਪਾਕਿਸਤਾਨ ਜੰਗ ਜਿਹੜਾ ਅੱਜ ਰਾਸ਼ਟਰਵਾਦ ਸੋ ਮੈਂ ਉਸ ਪਾਸੇ ਨਹੀਂ ਜਾਵਾਂਗਾ ਅੱਜ ਪੰਜਾਬ ਦੇ ਲੋਕਾਂ ਦੀ ਚਿੰਤਾ ਕੀ ਹੈ ਪੰਜਾਬ ਦੇ ਲੋਕਾਂ ਦੀ ਚਿੰਤਾ ਇਹ ਹੈ ਵੀ ਪੰਜਾਬ ਸਭ ਤੋਂ ਵੱਡਾ ਖੇਤੀ ਪ੍ਰਧਾਨ ਸੂਬਾ ਇਹਦੀ ਅਜੇ ਵੀ 55% ਵਸੋਂ ਖੇਤੀ 'ਤੇ ਨਿਰਭਰ ਹੈ ਇਹਦੀ ਸਾਰੀ ਵਰਕਫੋਰਸ ਦਾ 35.7% ਖੇਤੀ ਦੇ ਉੱਤੇ ਲੱਗਿਆ ਹੋਇਆ ਜਿਹਦੇ ਵਿੱਚੋਂ ਤਕਰੀਬਨ 19 ਲੱਖ ਬੰਦਾ ਕਿਸਾਨ ਹੈ ਕਿਸਾਨੀ 'ਚ ਡਾਇਰੈਕਟ ਕਿਸਾਨੀ 'ਚ ਜ਼ਮੀਨ ਹੈ ਚਾਹੇ ਉਹਨੇ ਠੇਕੇ 'ਚ ਲਈ ਹੋਈ ਹੈ ਅਤੇ ਤਕਰੀਬਨ 16.5 ਲੱਖ ਬੰਦਾ ਜਿਹੜਾ ਹੈ ਉਹ ਲੱਗਿਆ ਹੋਇਆ ਮਜ਼ਦੂਰੀ ਕਰਦਾ ਖੇਤੀ ਦੇ ਵਿੱਚ ਸੋ 98 ਲੱਖ ਦੇ ਵਿੱਚੋਂ 98.5 ਲੱਖ ਦੇ ਵਿੱਚੋਂ ਅੱਜ ਵੀ ਇਹ ਜਿਹੜੀ ਹੈ ਐਡੀ ਵੱਡੀ ਆਬਾਦੀ ਹੈ ਜਿਹੜੀ ਉਹ ਖੇਤੀ 'ਚ ਲੱਗੀ ਹੈ ਖੇਤੀ ਦਾ ਸੰਕਟ ਐਡਾ ਵੱਡਾ ਹੈ ਚਾਹੇ ਉਹਨੂੰ ਸਵਾਮੀਨਾਥਨ ਰਿਪੋਰਟ ਦੀ ਗੱਲ ਕਰੀ ਜਾ ਰਹੀ ਹੈ 2.5 ਤੋਂ ਜਿਹੜੇ 5 ਏਕੜ ਤੱਕ ਦੇ ਕਿਸਾਨ ਨੇ ਜੇ ਉਹਨਾਂ ਦੀ ਮੈਂ ਗਿਣਤੀ ਕਰਾਂ ਉਹ 35% ਨੇ ਪੰਜਾਬ 'ਚ ਜੇ ਉਹਦੇ 'ਚ ਅੱਗੇ 10 ਏਕੜ ਤੱਕ ਲਾ ਦਈਏ ਤਾਂ 65% ਹੋ ਜਾਂਦੇ ਨੇ 10 ਏਕੜ ਵਾਲੇ ਕਿਸਾਨ ਕੋਲ ਜਿਹੜੀ ਸਰਪਲਸ ਹੈ ਜਿਹੜੀ ਵੇਚੇਗਾ ਉਹ ਮੰਡੀ 'ਚ ਜਾ ਕੇ ਉਹ 70, 80, 90 ਕੁਇੰਟਲ, 100 ਕੁਇੰਟਲ ਤੋਂ ਵੱਧ ਨਹੀਂ ਹੈ ਜੇ ਉਹਦੇ ਉੱਤੇ 1,000 ਰੁਪਈਆ 2,000 ਰੁਪਈਆ ਵੀ 1,000 ਰੁਪਈਆ ਵੀ ਵਧਾ ਦੇਣ ਤਾਂ 100 ਕੁਇੰਟਲ ਦੇ ਉੱਤੇ ਕਿੰਨਾ 1 ਕਰੋੜ ਹੀ ਹੋਇਆ ਨਾ 1 ਲੱਖ ਅਤੇ ਉਹਦੇ ਨਾਲ ਉਹਦੀ ਉਹਦਾ ਕਿਵੇਂ ਕਰਜ਼ੇ ਕਿਵੇਂ ਉਹ ਤਾਂ ਕਰਜ਼ੇ ਥੱਲੇ ਡੁੱਬੇ ਪਿਆ ਸੋ ਨਾ ਤਾਂ ਇਹ ਨਹੀਂ ਇਹਦੇ ਵਿੱਚ ਜਿਹੜੀ ਮਿਨੀਮਮ ਇਨਕਮ ਇਨਸ਼ੋਰ ਕਰਨੀ ਹੈ ਖੇਤੀ ਵਾਲੇ ਦੀ ਉਹਨੂੰ ਪੈਨਸ਼ਨ ਇਨਸ਼ੋਰ ਕਰਨੀ ਹੈ ਜੇ ਖੇਤੀ ਦੀ ਆਮਦਨ ਠੀਕ ਹੋਏਗੀ ਤਾਂ ਉਹਦੇ ਖਰਚੇ ਅਗਲੇ ਦੂਜੇ ਪਾਸੇ ਦੇ ਨਾਲ ਘਟਾ ਜਾਣ ਵੀ ਸਿੱਖਿਆ ਉਹਨੂੰ ਦਿੱਤੀ ਜਾਵੇ ਸਿੱਖਿਆ ਬਿਲਕੁਲ ਤਬਾਹ ਹੋਈ ਪਈ ਹੈ ਅੱਜ ਪੰਜਾਬ ਦਾ 56 ਲੱਖ ਬੱਚਾ ਸਕੂਲਾਂ 'ਚ ਪੜ੍ਹਦਾ ਹੈ ਜਿਹਦੇ 'ਚ ਸਰਕਾਰੀ ਸਕੂਲਾਂ 'ਚ ਸਿਰਫ 21 ਲੱਖ ਹੈ ਅਤੇ ਬਾਕੀ 35 ਲੱਖ ਹੈ ਜਿਹੜਾ ਪ੍ਰਾਈਵੇਟ ਸਕੂਲਾਂ 'ਚ ਆ ਉਹਨੀਆਂ ਇੰਨੀਆਂ ਮੋਟੀਆਂ ਮੋਟੀਆਂ ਫੀਸਾਂ ਨੇ ਦੋਨੇ ਸਰਕਾਰਾਂ ਨੇ ਕੁਛ ਨਹੀਂ ਕਰਿਆ ਨਾ ਪਹਿਲੀ ਨੇ ਨਾ ਇਹ ਨੇ ਕਹਿਣ ਨੂੰ ਜੋ ਮਰਜ਼ੀ ਕਹਿੰਦੇ ਰਹੇ ਹਾਈ ਕੋਰਟ ਕਮੇਟੀਆਂ ਨਹੀਂ ਹੋ ਰਹੀ ਫਿਰ ਸਿਹਤ ਨੂੰ ਦੋਨੇ ਸਰਕਾਰਾਂ ਠੇਕੇ ਉਹ ਕਹਿੰਦੇ ਅਸੀਂ ਆਯੁਸ਼ਮਾਨ ਭਾਰਤ ਕਰਤਾ ਇਹ ਕਹਿੰਦੇ ਅਸੀਂ ਫੈਮਿਲੀ ਜ਼ਿਆਦਾ ਕਰਤੀ ਕੋਈ ਨਹੀਂ ਦੱਸਦਾ ਵੀ ਭਾਈ 1,084 ਰੁਪਏ ਪੰਜਾਬ ਦੀਆਂ ਸਮੱਸਿਆਵਾਂ ਦੱਸ ਰਹੇ ਨੇ ਜਾਂ ਦੱਸਣਗੇ ਕਿ ਪੰਜਾਬ ਵੋਟ ਕਿਹੜੇ ਮੁੱਦਿਆਂ ਤੇ ਪਾਏਗਾ ਪੰਜਾਬ ਇਹੀ ਮੁੱਦੇ ਆ ਕੇਂਦਰ ਸਾਹਿਬ ਇਹੀ ਮੁੱਦੇ ਆ ਇਹੀ ਮੁੱਦੇ ਆ ਕੇਂਦਰ ਸਾਹਿਬ ਇਹੀ ਮੁੱਦੇ ਆ ਸਰਕਾਰ ਨੂੰ ਕੇਂਦਰ ਸਾਹਿਬ ਇਹੀ ਮੁੱਦੇ ਆ ਕੇਂਦਰ ਸਰਕਾਰ ਨੂੰ ਬਦਲਣਾ ਭਾਰਤ ਦਾ ਮੁੱਦਾ ਹੈ ਕੇਂਦਰ ਸਰਕਾਰ ਨੂੰ ਕੇਂਦਰ ਸਰਕਾਰ ਨੂੰ ਬਦਲਣਾ ਪੰਜਾਬ ਦੇ ਮਸਲੇ ਹੱਲ ਨਹੀਂ ਹੋਣ ਵਾਲੇ ਪੰਜਾਬ ਦੇ ਮਸਲੇ ਹੱਲ ਕਰਨ ਵਾਸਤੇ ਸਾਨੂੰ ਬਹਿਣਾ ਪੈਣਾ ਤੁਸੀਂ ਵੱਡੇ ਮੁੱਦੇ ਹੁੰਦੇ ਨਹੀਂ ਨਹੀਂ ਵਿੱਚ ਨਹੀਂ ਬੋਲੀ ਦਾ ਹੁੰਦਾ ਤੁਸੀਂ ਪੜੇ ਲਿਖੇ ਹੋ ਬੜੇ ਵੱਡੇ ਹੋਵੇ ਤੁਸੀਂ ਤੁਹਾਨੂੰ ਬੋਲਣ ਦਾ ਕੋਈ ਅਧਿਕਾਰ ਨਹੀਂ ਹੈ ਮੈਨੂੰ ਟੋਕਣਗੇ ਅਸੀਂ ਮੰਨਦੇ ਹਾਂ ਨਾ ਨਾ ਬਿਲਕੁਲ ਨਹੀਂ ਤੁਹਾਨੂੰ ਅਧਿਕਾਰ ਤੁਸੀਂ ਅਫਸਰ ਹੋ ਪਰ ਫਿਰ ਵੀ ਤੁਹਾਨੂੰ ਮੇਰੇ ਖਿਆਲ ਬੋਲਣ ਦੇ ਤੌਰ ਤਰੀਕੇ ਦੀ ਥੋੜ੍ਹੀ ਜਿਹੀ ਤੁਸੀਂ ਤੋੜਤਾ ਸੋ ਇਹਦੇ ਉੱਤੇ ਜੇ ਹੈਲਥ ਨਹੀਂ ਮਿਲ ਰਹੀ ਅਸੀਂ 1,484 ਨਾਲ ਲੋਕਾਂ ਦੇ ਸਵਾਲ ਹੈ ਲੋਕ ਸਾਰੀਆਂ ਪਾਰਟੀਆਂ ਨੂੰ ਪ੍ਰਨੀਤ ਕੌਰ ਜੀ ਨੂੰ ਹਰਸਿਮਰਤ ਕੌਰ ਬਾਦਲ ਨੂੰ ਭਗਵੰਤ ਮਾਨ ਜੀ ਨੂੰ ਸੁਖਪਾਲ ਸਿੰਘ ਖਹਿਰਾ ਨੂੰ ਇੱਧਰ ਸੰਨੀ ਦਿਓਲ ਨੂੰ ਜਾਖੜ ਸਾਹਿਬ ਨੂੰ ਹਰੇਕ ਨੂੰ ਇਹ ਸਵਾਲ ਕਰਦੇ ਨੇ ਵੀ ਦੱਸੋ ਤੁਸੀਂ ਸਾਡੀ ਬੇਰੁਜ਼ਗਾਰੀ ਦਾ ਕੀ ਹੋਇਆ ਜੀ ਸਾਡਾ 1.5 ਲੱਖ ਨੌਜਵਾਨ ਬਾਹਰ ਚਲਾ ਗਿਆ ਇਹਦਾ ਕੀ ਹੋਇਆ ਨਸ਼ਿਆਂ ਦਾ ਕੀ ਹੋਇਆ ਇਹ ਸਵਾਲ ਕਰ ਰਹੇ ਨੇ ਕਿਸਾਨੀ ਸੁਈਸਾਈਡ ਕਰ ਰਹੀ ਹੈ ਤੁਸੀਂ ਕੀ ਕਰਿਆ ਅੱਜ ਤੱਕ ਇਹ ਕਹਿੰਦੇ ਨੇ ਮੁੱਦਾ ਨਹੀਂ ਆਹ ਬਠਿੰਡੇ ਦੇ ਵਿੱਚ ਇੱਕ ਬੀਬੀ ਖੜੀ ਹੋਈ ਹੈ ਵੀਰਪਾਲ ਕੌਰ ਰੋਜ਼ ਉਹਦੇ ਆ ਰਹੇ ਨੇ ਕਿ ਜੀ ਉਹ ਕਹਿੰਦੀ ਉਹਨੂੰ ਪੁੱਛਿਆ ਵੀ ਤੂੰ ਕਿਹੜਾ ਜਿੱਤਣਾ ਹੈ ਕਹਿੰਦੀ ਮੇਰੀ ਇਹੀ ਗੱਲ ਦੀ ਤਾਕਤ ਹੈ ਕਿ ਸਾਡੀ ਬਿਲਕੁਲ ਗੱਲ ਨਹੀਂ ਸੁਣਦੇ ਸੀ ਅਸੀਂ ਘੱਟੋ ਘੱਟ ਲੋਕਾਂ ਨੂੰ ਗਲਤ ਸੁਣਾਵਾਂਗੇ ਔਰ ਅਸੀਂ ਤਕੜੇ ਪਰਿਵਾਰਾਂ ਦੇ ਖਿਲਾਫ਼ ਖੜੇ ਤਾਂ ਹੋਏ ਹਾਂ ਸੋ ਇਹ ਮੁੱਦਾ ਨਹੀਂ ਜੇ ਫਿਰ ਉਹ ਖੜੇ ਕਿਵੇਂ ਹੋ ਗਏ ਜੇ ਇਹ ਮੁੱਦਾ ਹੀ ਨਹੀਂ ਸੀ ਜੇ ਇਹ ਮੁੱਦਾ ਨਹੀਂ ਸੀ ਤਾਂ ਬੀਬੀ ਖਾਲੜਾ ਕਿਵੇਂ ਖੜੀ ਹੋ ਗਈ ਉਹਨੂੰ ਸਮਰਥਨ ਕਿਵੇਂ ਮਿਲਿਆ ਵੋਟਾਂ ਜਿੰਨੀਆਂ ਮਰਜ਼ੀ ਮਿਲਣ ਸੋ ਮੁੱਦੇ ਹੈਗੇ ਨੇ ਇਹ ਕਾਂਗਰਸੀ ਵੀ ਅਕਾਲੀ ਬੀਜੇਪੀ ਮੈਨੂੰ ਸਭ ਤੋਂ ਵੱਡਾ ਮੁੱਦਾ ਹੈ ਜਿਹੜਾ ਉਹ ਬੇਰੁਜ਼ਗਾਰੀ ਅਤੇ ਕਿਸਾਨੀ ਦੇ ਸੁਈਸਾਈਡ ਐਗਰੀਕਲਚਰ ਦਾ ਕ੍ਰਾਈਸਿਸ ਪੰਜਾਬ ਦੇ ਸਭ ਤੋਂ ਵੱਡਾ ਅਗਰੇਰੀਅਨ ਕ੍ਰਾਈਸਿਸ ਹੈ ਉਹਦੇ ਨਾਲ ਜੁੜੇ ਹੋਏ ਨੇ ਸਿੱਖਿਆ ਅਤੇ ਸਿਹਤ ਉਹਦੇ ਨਾਲ ਜੁੜਿਆ ਨਸ਼ੇ ਇਹ ਬਾਕੀ ਮੁੱਦੇ ਪਰਿਆਵਰਨ ਪੰਜਾਬ ਦਾ ਪਰਿਆਵਰਨ ਇੰਨਾ ਪਲੀਤ ਹੋ ਗਿਆ ਪਾਣੀ ਪਲੀਤ ਮਿੱਟੀ ਪਲੀਤ ਹਵਾ ਪਲੀਤ ਰਾਵੀ ਦਾ ਪਾਣੀ ਵੀ ਪਲੀਤ ਹੋ ਗਿਆ ਬਿਆਸ ਦਾ ਪਾਣੀ ਜਿੱਥੇ ਜਿੱਥੇ ਤੁਸੀਂ ਜਾਓਗੇ ਇੱਥੇ ਤੁਸੀਂ ਜਾਓ ਮਕੇਰੀਆਂ ਹਾਈਡਲ ਦੇ ਉੱਤੇ ਉੱਥੇ ਪਾਣੀ ਪਲੀਤ ਹੋ ਗਿਆ ਜਦੋਂ ਹਰੀਕੇ ਚੰਨ ਉਸ ਦੇ ਉੱਤੇ ਜਾਂਦਾ ਪੱਤਨ 'ਤੇ ਉੱਥੇ ਸੀ ਕਲਾਸ ਪਾਣੀ ਹੋ ਗਿਆ ਬਿਆਸ ਦਾ ਇਹਦਾ ਸਤਲੁਜ ਦਾ ਪਾਣੀ ਇੱਥੇ ਰੋਪੜ ਝੀਲ ਦੇ ਉੱਤੇ 20 ਕਲਾਸ ਹੋ ਗਿਆ ਅੱਗੇ ਰਿਸ਼ਵ ਨਾਲਾ ਪੈਂਦਾ ਉੱਥੇ 30 ਕਲਾਸ ਹੋ ਗਿਆ ਬੁੱਢਾ ਨਾਲਾ ਪੈਂਦਾ 20 ਕਲਾਸ ਹੋ ਗਿਆ ਸਾਰਾ ਰਾਜਸਥਾਨੀ ਫੀਡਰ ਕਾਲਾ ਹੋ ਗਿਆ ਜਿਹੜਾ ਆਹ ਸਾਡਾ ਜਾਂਦਾ ਘੱਗਰ ਇਹ ਇੱਥੋਂ ਮੁਬਾਰਕਪੁਰ ਤੋਂ ਲੈ ਕੇ ਉੱਥੇ ਤੱਕ ਇਹਦਾ ਪਾਣੀ 20 ਕਲਾਸ ਹੋ ਗਿਆ ਸੋ ਪੰਜਾਬ ਦਾ ਪਾਣੀ ਪਲੀਤ ਹੋ ਗਿਆ ਲੋਕਾਂ ਦਾ ਮੁੱਦਾ ਹੈ ਪੀਣ ਵਾਲਾ ਪਾਣੀ ਨਹੀਂ ਮਿਲ ਰਿਹਾ ਇਹ ਲੋਕਾਂ ਦਾ ਮੁੱਦਾ ਲੋਕ ਪੁੱਛ ਰਹੇ ਨੇ ਸੋ ਜੇ ਅਸੀਂ ਇਹਨੂੰ ਮੁੱਦਾ ਨਹੀਂ ਮੰਨਣਾ ਕਿਉਂਕਿ ਸਾਡੇ ਸਿਆਸਤਦਾਨ ਜਿਹੜੇ ਕਿਉਂ ਨਹੀਂ ਮੰਨਦੇ ਮੈਂ ਇੱਕ ਲਾਈਨ 'ਚ ਖਤਮ ਕਰਾਂਗਾ ਉਹ ਇਸ ਕਰਕੇ ਨਹੀਂ ਮੰਨਦੇ ਲੋਕਾਂ ਨੂੰ ਗੁੰਮਰਾਹ ਕਰਕੇ ਰੱਖੋ
सेंटीमेंटल मुद्दों के उत्ते लोगों को ला के रखो क्योंकि परिवारवाद की सियासत चलनी है। कांग्रेस भी परिवारवाद है, अकालिया च भी परिवारवाद है, हुण बीजेपी भी आ रहा है। सो परिवारवाद की सियासत ने लोगों को पिछड़ा गलाया हो, सो इस करके नहीं दस रहे। मुद्दा सिर्फ मोदी है नहीं, मोदी नहीं है। देखो मेरी गल सुनो, आपां ये कह रहे हैं कि वोटां किस मुद्दे ते पैणगियां। देखो पंजाब दीआं जिन्नियां डॉक्टर प्यारे लाल गर्ग होरां ने समस्यावां दसियां ने इह बिल्कुल सही ने, मैं इहदे नाल बिल्कुल 100% सहमत हाँ। लेकिन इस वेले देश दे 2019 दीआं चोणां च इक बहुत वड्डा सवाल उठ रहा है। अज तुसीं प्रधानमंत्री का बयान पढ़ो कि 2019 दीआं चोणां तों बाद बड़ी वड्डी तब्दीली आएगी। दुबारा एक उहनां दा MP बयान दे रहा कि इस तों बाद कदे चोणां नहीं होणगियां। कदे इस तरह के बयान MP दिंदे सी कि इस तो बाद चोणां नहीं होणगियां कि लोग उस पार्टी नूं वोट पाउणगे जिहड़ी पार्टी दे नुमाइंदे कहिंदे आ कि इस तो बाद चोणां नहीं होणगियां। नहीं किंगरा साहब, पंजाब इह मुद्दा नहीं है, ओह कहिंदे इस तो बाद चोणां नहीं होणगियां। किंगरा साहब इह मुद्दा नहीं है, किंगरा साहब इहो जी सरकार नूं तोड़ना बहुत जरूरी है। किंगरा साहब पंजाब बहुत जरूरी है लोकां आस्ते। किंगरा साहब पंजाब ने 13 MP चुने है, 13 MP ਕੋਲੇ ਪੰਜਾਬ ਦੇ ਲੋਕਾਂ ਨੇ ਮੁੱਦੇ ਰੱਖਣੇ ਆ ਕਿ ਸਾਡੇ ਆ ਮੁੱਦੇ ਸਾਡੀਆਂ ਸਮੱਸਿਆਵਾਂ ਇਹਦੇ ਹੱਲ ਕਰਾਓ ਨਾ ਲੋਕਾਂ ਨੂੰ। ਨਹੀਂ ਕਿੰਗਰਾ ਸਾਹਿਬ, ਲੋਕਾਂ ਨੂੰ ਛੋਟੇ ਮੁੱਦਿਆਂ ਤੇ ਨਾ ਉਲਝਾਓ। ਲੋਕ ਇਹ ਨਹੀਂ ਕਹਿੰਦੇ ਮੋਦੀ ਨੂੰ ਬੰਨ ਲਾ, ਲੋਕਾਂ ਨੂੰ ਛੋਟੇ ਮੁੱਦਿਆਂ ਤੇ ਨਾ ਉਲਝਾਓ। ਲੋਕਾਂ ਆਸਤੇ ਸਭ ਤੋਂ ਵੱਡਾ ਮੁੱਦਾ ਹੈ ਕੀ ਅਗਲੀਆਂ ਵੋਟਾਂ ਪੈਣਗੀਆਂ ਕਿ ਨਹੀਂ, ਇਹ ਮੁੱਦਾ ਹੈ। ਅਗਲੀਆਂ ਵੋਟਾਂ ਪੈਣਗੀਆਂ ਕਿ ਨਹੀਂ ਪੈਣਗੀਆਂ, ਇਹ ਮੁੱਦਾ ਹੈ। ਇਹ ਇੰਟਰਪਟ ਕਰਕੇ ਬਾਰੀ ਮਿਲਣ ਲਈ ਤਾਂ ਮੈਂ ਇੰਟਰਪਟ ਕਰ ਦਿੰਦਾ ਕਿ ਇਹ ਮੁੱਦਾ ਹੈ। ਮੇਰਾ ਮੇਰੀ ਵੀ ਟਰਨ ਸੀਗੀ, ਮੈਂ ਇਹ ਮੁੱਦਾ ਹੈ ਇਹ ਆ ਰਿਹਾ ਤਾਰੀ ਸਾਹਿਬ। प्रधानमंत्री जिहड़ा हैगा हिंदुस्तान दा चुण होना, जिहड़ी मौजूदा सरकार हैगी आ उसने जिहड़े हैगे आ सूबे दे जिहड़े मसले आए वह हल कराउणे हैगे। बड़ी पंजाब दी जिहड़ी हैगी आ त्रासदी हैगी आ कि मौजूदा सरकार हैगी है जिहड़ी कांग्रेस की हैगी है, जिहड़ी दा मैनीफेस्टो सी जिहड़ा उहदे विच मैं डॉक्टर प्यारे लाल गर्ग नाल बिल्कुल सहमत हैगा। उहनां दा मेन जिहड़ा इशू सी, सब तो पहला इशू सी उह किसानी सी, किसानी नूं बचाउणा। दूजा सी बेरोजगारी और तीजा सी जिहड़ा हैगा इत्थे नशियां दी गल, और उह सारे दे सारे जिहड़े मुद्दे सी उह छड्ड के उहनां ने जाण के जिहड़ा हैगा इक इमोशनल कार्ड खेल के ਉਹਦੇ ਨਾਲ ਜਿਹੜਾ ਹੈਗਾ ਲੋਕਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕਰੀ ਹੈ। ਔਰ ਪੰਜਾਬ ਦੇ ਮੁੱਦੇ ਜਿਹੜੇ ਹੈਗੇ ਤਾਰੇ ਸਾਹਿਬ ਇਹ ਅੱਜ ਹੀ ਤਾਂ ਨਹੀਂ ਆ ਗਏ ਪੰਜਾਬ 'ਚ ਮੁੱਦੇ, ਕਿਸਾਨੀ ਦਾ ਮੰਦਾ ਹਾਲ, ਬੇਰੁਜ਼ਗਾਰ ਜਵਾਨੀ, ਨਸ਼ੇ 'ਚ ਗਲਤਾਨ ਜਵਾਨੀ, ਸਾਡੀ ਵਿਦੇਸ਼ 'ਚ ਚੜ੍ਹਦੀ ਜਵਾਨੀ, ਇਹ ਅੱਜ ਹੀ ਤਾਂ ਨਹੀਂ ਆ ਗਏ ਮੁੱਦੇ। ਨਹੀਂ ਨਹੀਂ ਅੱਜ ਹੀ ਆ ਗਏ, ਤੁਹਾਡੀ ਵੀ ਸਰਕਾਰ ਰਹੀ ਹੈ ਤਾਰੇ ਸਾਹਿਬ, ਕਿਹੋ ਜਿਹੀਆਂ ਗੱਲਾਂ ਕਰਦੇ ਪਏ ਤੁਸੀਂ? ਦੇਖੋ ਮੈਂ ਦੱਸਦਾ ਜੀ, ਉਦੋਂ ਬਾਅਦ ਅਸੀਂ ਆਪਣੇ ਵੱਲੋਂ ਸਾਰੇ 10 ਸਾਲਾਂ ਦੇ ਰੁਜ਼ਗਾਰ ਦੇਤਾ ਸੀ ਇਹਨਾਂ ਨੇ, ਉਹ ਕਾਂਗਰਸ ਲੈ ਕੇ ਕੱਢੇ ਰਸਾਰ ਚ, ਇਹ ਕਹਿੰਦੇ ਤੁਸੀਂ ਆ ਰਿਹਾ ਅਸੀਂ ਕਦੋਂ ਬੋਲਦੇ ਆ ਤੁਹਾਡੀ ਗੱਲ, ਤਾਨੀ ਸਾਹਿਬ ਬੋਲੋ ਬੋਲੋ ਆਪਣੀ। ਜਦੋਂ ਕਿਸਾਨੀ ਦੇ ਮੁੱਦਿਆਂ ਦੀ ਗੱਲ ਹੁੰਦੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਮੇਰਾ ਖਿਆਲ ਹੈ ਕਿਸਾਨੀ ਲਈ ਸਭ ਤੋਂ ਵੱਧ ਕੀਤਾ ਹੋਊਗਾ, ਚਾਹੇ ਉਹਨਾਂ ਦੇ ਟਿਊਬਲਾਂ ਦੇ ਬਿੱਲ ਮਾਫ ਕਰਨ ਵਾਲੀ ਗੱਲ ਹੈਗੀ ਆ, ਚਾਹੇ ਟਿਊਬਲਾਂ ਦੇ ਕਨੈਕਸ਼ਨ ਦੇਣ ਵਾਲੀ ਗੱਲ ਹੈਗੀ ਆ, ਜਾਂ ਆ ਪਿਛਲੇ ਟਾਈਮ ਟਿਊਬਲ ਕਨੈਕਸ਼ਨ ਦੇਣਾ ਇੱਕ ਬਿਹਤਰ ਪ੍ਰਾਪਤੀ ਹੈ ਪੰਜਾਬ ਦੀ। ਨਹੀਂ ਨਹੀਂ ਬਿਹਤਰ ਪ੍ਰਾਪਤੀ ਨਹੀਂ ਪਰ ਕੁਛ ਤਾਂ ਕਰ ਰਹੇ ਹਾਂ ਧਾਰੀ ਸਾਹਿਬ। ਨਹੀਂ ਧਾਰੀ ਸਾਹਿਬ ਅਸੀਂ ਅੱਗੇ ਨਹੀਂ ਸੋਚਦੇ ਪਏ, ਅਸੀਂ ਅੱਜ ਦਾ ਸੋਚਦੇ ਪਏ, ਭਵਿੱਖ ਬਾਰੇ ਸੋਚਦੇ ਨਹੀਂ ਪਏ। ਸਾਡਾ 138 ਬਲਾਕ ਦੇ ਵਿੱਚ ਪਾਣੀ ਹੈ ਜਿਹੜਾ ਥੱਲੇ ਜਾ ਚੁੱਕਿਆ, ਡਾਰਕ ਜ਼ੋਨ ਵਿੱਚ ਹੈ, ਅਸੀਂ ਉਸ ਬਾਰੇ ਕਦੇ ਸੋਚਦੇ ਨਹੀਂ। ਸਾਡੇ ਸਤਲੁਜ ਦਰਿਆ ਜਿਹੜੇ ਇਹਨਾਂ ਨੇ ਗੱਲ ਕੀਤੀ ਹੈ, ਸਤਲੁਜ ਬਿਆਸ ਉਹ ਪਲੀਤ ਹੁੰਦੇ ਪਏ ਆ, ਪਾਣੀ ਦਾ ਸੰਕਟ ਆ, ਜਿੱਥੋਂ ਤੁਹਾਡੀ ਸਿਆਸਤ ਸ਼ੁਰੂ ਹੁੰਦੀ ਹੈ ਫਰੀਦਕੋਟ ਰੋਪੜ ਉੱਥੇ ਤੁਸੀਂ ਕਦੇ ਜਾਂਦੇ ਹੋ? ਬਿਲਕੁਲ ਤੁਹਾਡੀ ਗੱਲ ਮੈਂ ਕਹਿੰਦਾ ਸਹੀ ਹੈਗੀ ਆ, ਇਹ ਸਭ ਤੋਂ ਵੱਡਾ ਸੰਕਟ ਹੈਗਾ, ਇਹਦੇ ਬਾਰੇ ਸੋਚਣਾ ਪਊਗਾ, ਨਹੀਂ ਤਾਂ ਇਹ ਬੰਜਰ ਹੋ ਜਾਊਗਾ ਸਾਰਾ। ਬੁੱਢਾ ਸੇ ਮੇਰਾ ਕੀ, ਬੁੱਢਾ ਸੇ ਮੇਰਾ ਕੀ, ਪਰ ਇਹ ਮੁੱਦੇ ਅੱਜ ਕਿਹਨੇ ਪੁੱਟ ਕਰਨੇ ਆ ਇਹ ਤਾਂ ਦੱਸੋ ਨਾ। ਠੀਕ ਹੈ, ਤੁਸੀਂ ਸਾਰੇ ਨਹੀਂ ਕਰਨੇ। ਬੁੱਢਾ ਸੇ ਮੇਰਾ ਕੀ, ਪਾਣੀ ਲਾਈਫ ਲਾਈਨ ਹੈ ਪੰਜਾਬ ਦੀ, ਸਾਡੀ ਲਾਈਫ ਲਾਈਨ ਦੀ ਕੋਈ ਗੱਲ ਹੀ ਨਹੀਂ ਕਰਦਾ ਪਿਆ। ਬਿਲਕੁਲ ਜੀ, ਪਾਣੀ ਦਾ ਤਾਂ ਆਪਾਂ ਨੂੰ ਪਤਾ ਹੀ ਆ, ਜਿਸ ਤਰ੍ਹਾਂ ਦੇ ਨਾਲ ਕਾਂਗਰਸ ਨੇ ਪਾਣੀ ਦੇ ਨਾਲ ਲੈ ਕੇ ਪਾਣੀ ਨੇ ਪੰਜਾਬ ਨਾਲ ਧੱਕਾ ਕੀਤਾ, ਅਕਾਲੀ BJP ਨੇ ਵੀ ਕੀਤਾ, ਹੁਣ ਉਸੇ ਰਸਤੇ ਹੀ ਆਮ ਆਦਮੀ ਪਾਰਟੀ ਵੀ JPP ਨਾਲ ਹੱਥ ਮਿਲਾ ਕੇ ਚੱਲ ਰਹੀ ਆ, ਅਤੇ ਸਾਰਾ ਕੁਛ ਆਪਾਂ ਨੂੰ ਪਤਾ ਹੀ ਆ। ਪਰ KP ਸਿੰਘ ਜੀ ਜਿਹੜੀ ਗੱਲ ਹੈਗੀ ਇਹ ਮੈਂ ਇੱਥੇ ਜਿਹੜੀ ਸਬਮਿਟ ਕਰਨੀ ਚਾਹੁੰਦਾ ਵੀ ਪੰਜਾਬ ਨੂੰ ਆਪਾਂ ਦੂਜੇ ਹਿੰਦੁਸਤਾਨ ਨਾਲ ਨਹੀਂ ਦੇਖ ਸਕਦੇ, ਮੈਂ ਨਹੀਂ ਕਹਿੰਦਾ, ਇਹ ਪੰਜਾਬ ਦੀ ਪੋਲੀਟੀਕਲ ਹਿਸਟਰੀ ਕਹਿੰਦੀ ਆ। ਜਦੋਂ ਮੋਦੀ ਰੱਥ ਚੱਲ ਰਿਹਾ ਸੀ ਪੰਜਾਬ ਦੇ ਵਿੱਚ ਮੋਦੀ ਦਾ ਅਸਰ 1% ਵੀ ਹੈ ਨਹੀਂ ਸੀਗਾ, ਇੱਥੋਂ ਫਲੋਪ ਰਿਹਾ ਵਾ। ਅਤੇ ਹਮੇਸ਼ਾ ਹੀ ਆਪਾਂ ਜੇ ਨਿਗਾਹ ਮਾਰੀਏ ਸੈਂਟਰ 'ਚ ਸਰਕਾਰ ਕਿਸੇ ਦੀ ਹੋਵੇ, ਪੰਜਾਬ ਦੀ ਇਲੈਕਸ਼ਨ ਹਮੇਸ਼ਾ ਪੰਜਾਬ ਦੇ ਜਿਹੜੇ ਨੇਟੇ ਮੁੱਦੇ ਆ ਉਹਨਾਂ ਨੂੰ ਲੈ ਕੇ ਲੜੀ ਜਾਂਦੀ ਆ। ਅਤੇ ਇਹ ਜਿਹੜੇ ਜ਼ਖਮ ਇਹ ਪੁਰਾਣੀਆਂ ਪਾਰਟੀਆਂ ਨੇ ਦਿੱਤੇ ਹੋਏ ਆ ਅੱਜ ਵੀ ਅੱਲੇ ਨੇ। ਅੱਜ ਇਹ ਪੰਜਾਬ ਨੂੰ ਰਾਸ਼ਟਰਵਾਦ ਸਿਖਾਉਣ ਦੀ ਗੱਲ ਕਰ ਰਹੇ ਆ, ਵੀ ਰਾਸ਼ਟਰਵਾਦ ਦੀ ਗੱਲ ਕਰ ਰਹੇ ਆ, ਜਦੋਂ ਸਾਰਾ ਹਿੰਦੁਸਤਾਨ ਰਾਸ਼ਟਰਵਾਦ ਦੀ ਨਹੀਂ ਸੀ ਗੱਲ ਕਰਦਾ, ਪੰਜਾਬ 'ਚ ਉਦੋਂ ਨੈਸ਼ਨਲਿਜ਼ਮ ਸੀਗਾ। ਪਰ ਅੱਜ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ
50 लाख अनएम्पलॉयमेंट मुद्दा जिहड़ा वा इत्थे जवाक बच्चा हैगा वा उहदे विचों 50-60% विदेशां नूं जा रहा वा। अज जिहड़ा सानूं बड़ी सोचण दी लोड़ आ वी इह किहड़े राष्ट्रवाद की गल करदे ने, किहड़े नैशनलिज़म साडे घरां दे विच जिवें कहिंदे हुंदे आ भुख मारी आ, नौजवान मर रहा, किसान मर रहा वा। गल की वी पंजाब दे मुद्दे जिहड़े हैगे आ इहनां पार्टियां ने ध्यान नहीं दित्ता, उह जिहड़े फार्मर क्राइसिस होण, चाहे यूथ क्राइसिस होण, चाहे पंजाब की एनवायरमेंट होवे, चाहे किसी पोल्यूशन की गल होवे, इह लोकल इशूज़ ते इलैक्शन लड़ी जाणी। ठीक है, एक छोटा होर ब्रेक लूंगा, ब्रेक तो वापस आऊंगा। कि पॉलिटिक्स है जी वोटरों को इमोशनल फुल बना रही है, असी यह सवाल भी पूछा सीगा। तो सवाल यह है सियासी आगुआ की सोच में मुद्दे कितने है कि जो सियासी आगू बोलते हैं वो कि गल तुहाडे नाल ज़्यादा करते पे है, तुसीं इहदा ध्यान दिओ। जो वो भाषण देंदे आ तुहाडे कोल कि गल लैके आउंदे आ, मैं माज दूंगा, मैं छड्डूंगा नहीं, मैं उहनूं इह कर दूंगा, मैं उहनूं उह कर दूंगा, इस तों इलावा किहड़े मुद्दिआं दी गल हो रही है, सवाल यह हैगा। तो सवाल एक सियासतदान ते नहीं हैगा, सारिया सियासी धिरां ते सवाल है कि वो किहड़े मुद्दे ते वोट पाउण लई तुहानूं प्रेरित करदे पे है, तुसीं उहनां दी गल ध्यान नाल सुनो। तो असी लगातार इस मुद्दे पर डिबेट करते रहेंगे कि तुहानूं किहड़े मुद्दे पर वोट पाउणी चाहिए है, फैसला तुहाडा, पर असी चर्चा जरूर करांगे जिहड़े मुद्दे पंजाब की सियासत चों आउट हो रहे हैं उहनां नूं इन करांगे। इत्थे राष्ट्रवाद इन नहीं होगा, मुद्दे इन होणगे। ब्रेक तों वापस आ रहे हैं, सवाल असीं यह पुछ रहे हैं, पंजाबियां आके जज्बाती मसले पारूकर मुद्दे का संकट खड़ा करने पिछे किहड़ी सियासी चाल है? डट पहला गर्ग, हाँ जी, जे समस्या है तो समस्या कल्ली सियासत विच नहीं हैगी, साडी जागरूकता विच भी हैगी, क्योंकि असी उन्हां के सवाल नहीं रखे कि अज असी विरोध करते पे हैं, कि अज असी सवाल भी पुछते पे हैं, कि शायद असी लेट हो गए हैं जां देर आए दुरुस्त है वाली कहानियां साडे ते सैट पैंदी। देखो पहली गल, मैं थोड़ी जी पिछे थोड़ी जावांगा, जिवें इन्होंने कहा अज कोई चोण मोदी या नॉन मोदी की नहीं हो रही, ये ठीक है भी सेंटर सरकार असी चुनी नहीं रहे, मोदी असा प्राइम मिनिस्टर की चोण ही नहीं है, साडे साडा कॉन्स्टिट्यूशन ही नहीं अलाउ करता, साडा कॉन्स्टिट्यूशन एम पी च हुंदा, मोदी भी कैंपी है, वह दो जगह तो डर रहे, इस डर ची राहुल भी दो जगह तो डर रहे हैं, सो ये असी एम पी च हुंदे, असी कोई प्राइम मिनिस्टर मोदी पिछले लड़े से दो जगह बनना है। ठीक है, सो दूजी गल मैं ये कहनी चाहना भी ये मुद्दा पंजाब च जे दूजे तरह के मुद्दे लेने ने, मुद्दा मोदी वर्सिज राहुल नहीं है, हुण भी नहीं है, पंजाब कोई लीडर बने कि पार्टी जिद्दी है, वह कहते हैं कि जे देश दे विच घोटाले हो रहे हैं, जे पूरे देश दे विच बेरोजगारी हो रही है, जे नोटबंदी ने लोगों का रुजगार बंद करया, जे GST ने लोगों का काफ़ी तंग करया, तो यह सवाल का जवाब आना चाहिए लोगों के, जे लोगों मैं गुआढ़ी के नाल मैनू के पी सिंह तो डर लगन लग जाए, मैनू रुजगार नहीं देना दोनों धिर ने, मैनू मेरा वातावरण मलीत करना दोनों धिर ने, मेरा पैसा जरा उपर कट्ठा करना दोनों धिर ने, नशा से दोनों धिर लाने, पर जी मेरी माड़ी मोटी मन की शांति सी भी के पी सिंह इकबाल सिंह जी ये किंगड़ा साहब मेरे को बैठे ने, चलो असी चार इंसान बैठे हैं पंजाबी शहर, हूँ मैनू उन्होंने तो डर लगन लाता एक दूजे तो, मेरे मन की शांति वह भी खोली इन्होंने, जिन्हें मेरे मन की शांति लोगों के इन्ना व्डा पाड़ा भाईचारा तोड़ के हुई है, उसे तो डेफिनेटली लोग उल्ट ने, उन्होंने क्यों क्यों कोई जाएगा भी जोड़ा रोज़ लोगों ही लड़ाई जा रहा, भाई भाई न लड़ा रहा, गुआढ़ी गुआढ़ी न लड़ा रहा, चक दो फटे, सो इस करके लोगों की शांति यह भी एक मुद्दा है, पर ये मुद्दे जोड़े ने जोड़े पंजाब के मुद्दे दे ढके नहीं जाते, ये भी कोई कह पार्टी जी कहे भी हूँ ये चोण ये हो रही है, ये उन्होंने ठीक कहा भी जब मोदी की लहर तो उदों नहीं सी, जब पूरे मुल्क च मोदी की लहर से, इतने 6-7 सीटा मिली सी इन्होंने दोनों रला के, 4 सीटा आम वाले मिल गई सी, 6 इन्हों मिली सी, 4 उन्होंने, 3 इन्हों, तो हूँ इन्होंने 3 नहीं बजे 7 मिल जाएंगे, 8 मिल जाए, 9 मिल जाएगा, ये कहें असी 13 ही लड़ांगे, वो कहें असी 13 लवेंगे, दोनों ही अपन पता ही है रिजल्ट है, तो इन्हों का हक है क्लेम करना, पर मोटी गल अज यह है कि पंजाब के लोग इन्ने चेतन ने, वो राष्ट्र को भी जानते हैं, वह देश में भी जानते हैं, देश के मुद्दों भी जानते हैं, आपके मुद्दे भी जानते हैं, एक पंजाब इसी चेतन पंजाब के लोग अज चेतन हुए, हाँ चेतन नहीं पहले भी हुए से, मैं थोड़ा होर दसा ये फेज आते हैं, जब ननकाणा साहब का गुरद्वारा कल वह कराया वह कब्जा लिया, उस तो बाद कहा गया भी हूँ एक गुरद्वारा तो करा लिया से आजाद, हूँ बड़ा गुरद्वारा आजाद कराना है, यानी कि देश आजाद कराना है, उतों तुर पे बाबर अकाली, उतों तुर पे अकाली लहर, वो जेड़ा हैगा साडी ये चेतना है भी देश भी साडे वास्ते है, उहदे ते फौज दे विच भी असी मैक्सिमम लड़ाइयां करियां ने, जे कोई भीड़ पई आ उहनूं भी असी हद करिया, सो देश भी साडे सामने, पंजाब भी साडे सामने, असी दोहां दी राखी करदे आ, इस करके दोहां दे वास्ते अज पंजाब दे मुद्दे इस चोण चों माइनस नहीं हो सकदे, पंजाब देश दा सुरक्षा कवच है, बिल्कुल हैगा, चाहे ओह चाहे ओह ढिड भरन दे मामले, चाहे सरहदां दी राखी करदे, दोनां चीज़ां बिल्कुल। इकबाल सिंह, पंजाब सुरक्षा कवच हैगा, पंजाब दी सुरक्षा कवच दे विचाले साडी किसानी साडी जवानी, उस नूं क्यों मारिया क्यों जा रहा? देखो जी गल इदां, साडे जिहड़े आर्थिक माहर है चीख चीख के रो रो के बयान कर रहे हैं,
ਦਵਿੰਦਰ ਸ਼ਰਮਾ ਜੀ ਵਿਚਾਰਾ ਆਮ ਲੋਕ ਤੱਕ ਉਹਨਾਂ ਦੀ ਵੀਡੀਓ ਪਹੁੰਚਦੀਆਂ, ਉਹ ਕਹਿੰਦਾ ਵੀ ਪੇ ਕਮਿਸ਼ਨ ਅਤੇ ਕਿਸਾਨਾਂ ਦਾ ਐਮ ਐਸ ਪੀ, ਕਹਿੰਦਾ ਮੈਂ ਪੂਰਾ ਉਹਨੂੰ ਲਿਆਂਦਾ ਕਿਸਾਨਾਂ ਦੀ ਆਮਦਨ ਹੈ ਜਿਹੜੀ ਉਹ ਤਾਂ ਵਧੀਆ 19 ਗੁਣਾ, ਪੇ ਕਮਿਸ਼ਨ ਵੱਧ ਗਿਆ 150 ਤੋਂ 200 ਗੁਣਾ, ਜੇ ਕਹਿੰਦਾ ਸਰਕਾਰੀ ਮੁਲਾਜ਼ਮਾਂ ਦੀ ਵੀ ਤਨਖਾਹ 19 ਗੁਣਾ ਬੜੀ ਵਧੀ ਹੁੰਦੀ ਸਰਕਾਰ ਆਪਣੀਆਂ ਨੌਕਰੀਆਂ ਛੱਡ ਚੁੱਕੇ ਹੁੰਦੇ, ਉਹ ਵਿਚਾਰੇ ਫਿਰ ਖੇਤੀ ਕਰ ਰਹੇ। ਮਤਲਬ ਕਹਿੰਦਾ ਜੇ ਉਹਦੇ ਅਕੋਰਡਿੰਗ ਐਮ ਐਸ ਪੀ ਦੀ ਫੜੇ ਤਾਂ 7600 ਕਣਕ ਦਾ ਰੇਟ ਬਣਦਾ, ਜੇ 7600 ਅੱਜ ਕਣਕ ਦਾ ਰੇਟ ਮਿਲਦਾ ਕਿਸਾਨ ਨੂੰ ਤਾਂ ਮਜ਼ਦੂਰ ਦੀ ਵੀ 1000 ਤੋਂ 1500 ਰੁਪਏ ਦਿਹਾੜੀ ਹੋਣੀ ਸੀ, ਅਤੇ ਹਰੇਕ ਦੀ ਕੋਠੀ ਬਣੀ ਹੋਣੀ ਸੀ, ਹਰੇਕ ਦੇ ਕਾਰ ਖੜੀ ਹੋਣੀ ਸੀ, ਪਿੰਡਾਂ ਦਾ ਵਿਕਾਸ ਹੋਇਆ ਹੋਣਾ ਸੀਗਾ। ਅਤੇ ਦੂਜੀ ਗੱਲ ਆ ਜੋ ਪਾਣੀ ਜਿਹੜੇ ਪੋਲੂਟ ਹੋ ਰਹੇ, ਬਹੁਤ ਵਧੀਆ ਮੁੱਦਾ ਅੱਜ ਤੁਸੀਂ ਚੱਕਿਆ, ਇਹਦੇ ਪਰ 2 ਘੰਟੇ ਅੱਜ ਤੁਸੀਂ ਤੁਹਾਨੂੰ ਕਰਾਉਣੀ ਚਾਹੀਦੀ ਸੀ। ਮੈਂ ਭੰਡੀ ਪ੍ਰਚਾਰ 'ਚ ਨਹੀਂ ਪਊਂਗਾ, 70 ਸਾਲ ਤੋਂ ਅਸੀਂ ਭੰਡੀ ਪ੍ਰਚਾਰ ਸੁਣਦੇ ਆ ਰਹੇ, ਮੈਂ ਕਾਂਗਰਸ ਨੂੰ ਮਾੜਾ ਨਹੀਂ ਕਹੂੰਗਾ, ਅਕਾਲੀ ਦਲ ਨੂੰ, ਅੱਜ ਬਹੁਤ ਵਧੀਆ ਵਿਸ਼ਾ 'ਤੇ ਆਪਾਂ ਨੂੰ ਆਪਣੇ ਸੁਝਾਅ ਦੇਣੇ ਚਾਹੀਦੇ। ਹੁਣ ਸੀਚੇਵਾਲ ਸਾਡੇ ਕੋਲ ਕਿੰਨਾ ਵਧੀਆ ਮਾਡਲ ਬੈਠੇ, ਉਹ ਚੀਕ ਚੀਕ ਕੇ ਕਹਿ ਰਿਹਾ ਵੀ ਮੈਂ ਕਰ ਸਕਦਾ ਪਾਣੀ ਨੂੰ ਠੀਕ ਕਰ ਸਕਦਾ, ਮੇਰੇ ਨਾ ਮੈਨੂੰ ਸਹਿਯੋਗ ਦਿਓ। ਉਹਨੂੰ ਮੈਂਬਰ ਲਾਇਆ ਹੋਇਆ, ਉਹਨੂੰ ਚੇਅਰਮੈਨ ਕਿਉਂ ਲਾਉਂਦੇ ਪ੍ਰਦੂਸ਼ਣ ਕੰਟਰੋਲ ਬੋਰਡ ਦਾ, ਉਹ ਜਿਹਨਾਂ ਕੋਲ ਹੈਗੀ ਚਾਬੀ ਉਹਨਾਂ ਨੂੰ ਇਹਨਾਂ ਨੇ ਮੂਹਰੇ ਆਉਣ ਨਹੀਂ ਦੇਣਾ, ਕਿਉਂਕਿ ਪ੍ਰਦੂਸ਼ਣ ਕੰਟਰੋਲ ਤੁਹਾਡਾ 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 ਤੁਹਾਡੀ ਸੰਜੀਦਗੀ ਮੈਂ ਸਮਝਦਾ, ਪਰ ਇਕਬਾਲ ਸਿੰਘ ਪੰਜਾਬ ਦੇ ਲੋਕ ਤੁਹਾਡੇ ਤੋਂ ਠੱਗੇ ਹੋਏ ਮਹਿਸੂਸ ਕਰਦੇ ਪਏ ਆ ਕਿ ਇੱਕ ਬਦਲ ਆਉਣਾ ਸੀਗਾ ਸਾਡੇ ਕੋਲ, ਉਸ ਬਦਲ ਨੇ ਬਹੁਤ ਕੁਛ ਬਦਲਣਾ ਸੀਗਾ, ਤੁਸੀਂ ਤਾਂ ਆਪ ਹੀ ਆਪਦੀ ਲੜਾਈ ਵਿੱਚ ਪੈ ਗਏ। ਅਫਸੋਸ ਲੱਗਣਾ ਪੈ ਰਿਹਾ, ਮੈਨੂੰ ਮਾਫ਼ ਕਰਨਾ, ਮੈਂ ਤੁਹਾਡੇ 'ਤੇ ਕੋਈ ਐਲੀਗੇਸ਼ਨ ਨਹੀਂ ਲਾ ਰਿਹਾ ਗਾ, ਪਰ ਸੱਚ ਇਹੀ ਹੈ। ਨਹੀਂ ਦੇਖੋ, ਇਹ ਗੱਲ ਹੁੰਦਾ ਨਵੀਂ ਪਾਰਟੀ ਹੈ, ਐਂਬੀਸ਼ਨ ਲੈ ਕੇ ਹਰੇਕ ਬੰਦਾ ਆਉਂਦਾ, ਅਗਲਾ ਕਹਿੰਦਾ ਵੀ ਇੱਕ ਦੂਜੇ ਦੀ ਲੱਤ ਖਿੱਚ ਕੇ ਮੈਂ ਹੀਰੋ ਬਣ ਜਾ, ਉਹ ਲੜਾਈ ਹੈ, ਇਹ ਸਭ ਸ਼ਾਂਤ ਹੋ ਜਾਣੀ, ਸਭ ਨਿਕਲ ਨਿਕਲ ਗਏ ਜਿਹੜੇ ਸੀਗੇ ਐਂਬੀਸ਼ਨ ਵਾਲੇ, ਹੁਣ ਬਿਲਕੁਲ ਸ਼ਾਂਤ ਹੈਗਾ, ਹੁਣ ਅੱਗੇ ਸਹੀ ਕੰਮ ਚੱਲੂਗਾ, ਇਹੀ ਕੋਈ ਗੱਲ ਨਹੀਂ, ਸਾਡਾ ਉੱਪਰ ਲੀਡਰਸ਼ਿਪ ਕਾਇਮ ਹੈਗੀ, ਜੇ ਲੀਡਰਸ਼ਿਪ ਕਾਇਮ ਹੈ ਥੱਲੇ ਸਹੀ ਕੰਮ ਸਹੀ ਚੱਲਦਾ। ਬੁੱਢਾ ਸਿੰਘ ਬਰਾਗੀ, ਬੁੱਢਾ ਸਿੰਘ ਬਰਾਗੀ, ਦੇਖੋ ਕੇਪੀ ਜੀ, ਮੈਂ ਜਿਹੜੇ ਸਬਮਿਟ ਕਰਨਾ ਚਾਹੁੰਦਾ ਵੀ ਪੰਜਾਬ ਦੇ ਵਿੱਚ ਮੁੱਦੇ ਦੇਖੋ, ਬਠਿੰਡੇ ਦੇ ਵਿੱਚ ਬਹੁਤ ਬੁਰਾ ਹਾਲ ਆ, ਪੀਣ ਤੱਕ ਦਾ ਪਾਣੀ ਨਹੀਂ ਮਿਲਦਾ ਪੰਜਾਬ ਦੇ ਮੁੱਦੇ ਹੈ, ਕਿਉਂਕਿ ਜਿਹੜੀ ਬੀਜੇਪੀ ਜਾਂ ਇਹ ਅਕਾਲੀਆਂ ਦੀ ਭਾਈਵਾਲ ਸਰਕਾਰ ਰਹੀ ਆ, ਇਹਨਾਂ ਨੇ ਦੇਖੋ ਇੰਡਸਟਰੀਅਲ ਪੈਕੇਜ ਲਈ ਕੁਛ ਨਹੀਂ ਕੀਤਾ ਪੰਜਾਬ ਲਈ, ਬਾਕੀ ਸਾਡੀਆਂ ਜਿਹੜੀਆਂ ਨਾਲ ਦੀਆਂ ਸਟੇਟਾਂ ਸੀਗੀਆਂ ਸਾਰਿਆਂ ਨੂੰ ਦਿੱਤਾ ਐਜ਼ ਏ ਬਾਰਡਰ ਸਟੇਟ, ਸਾਨੂੰ ਇੱਕ ਧੇਲੀ ਨਹੀਂ ਆਈ ਉੱਥੋਂ, ਫਾਰਮਰ ਪ੍ਰੋਟੈਸਟ ਕਰਦੇ ਸੀਗੇ ਸਵਾਮੀਨਾਥਨ ਰਿਪੋਰਟ ਤੱਕ, ਕਾਂਗਰਸ ਇਹਨਾਂ ਦੀ ਆਪਸ ਵਿੱਚ ਮਿਲੇ ਭੁਗਤੀ, ਉਹਨਾਂ ਨੂੰ ਸੰਗਰੂਰ ਹੀ ਡੱਕ ਲੈਂਦੀ ਸੀਗੀ, ਉੱਥੋਂ ਤੱਕ ਜਾਣਮ ਨਹੀਂ, ਇਹ ਮੁੱਦੇ ਪੰਜਾਬ ਦੇ ਹੈਗੇ ਆ। ਇਦੋਂ ਵੀ ਵੱਧ ਕੇ ਕੇਪੀ ਸਿੰਘ ਜੀ ਮੁੱਦੇ ਹੈਗੇ, ਡਾਕਟਰ ਸਾਹਿਬ ਬੈਠੇ ਨੇ, ਪੰਜਾਬ ਵਿੱਚ 26 ਲੱਖ ਫਾਰਮਰ ਨੇ, ਗੱਲ ਧਿਆਨ ਨਾਲ ਸੁਣਨ ਵਾਲੀ ਆ, ਪਰ ਕ੍ਰੈਡਿਟ ਕਾਰਡ 26 ਲੱਖ ਫਾਰਮਰ ਨੇ, 2.0 ਤੇ ਇਹ 40 ਲੱਖ ਕ੍ਰੈਡਿਟ ਕਾਰਡ ਇਸ਼ੂ ਕੀਤੇ ਜਾ ਰਹੇ ਨੇ ਬੈਂਕਾਂ ਵੱਲੋਂ, 26 ਲੱਖ ਫਾਰਮਰ ਨੇ, 40 ਲੱਖ ਕ੍ਰੈਡਿਟ ਕਾਰਡ, ਮੁੱਦੇ ਨੇ ਇਹ, ਪੰਜਾਬ ਨੂੰ ਉਜਾੜਿਆ ਜਾ ਰਿਹਾ ਇੱਕ ਪਲਾਨ ਦੇ ਤਹਿਤ, ਮਾਫ ਕਰਨਾ ਉਹ ਗੱਲ ਕੋਈ ਸੈਪਰੇਟ ਵਾਲੀ ਗੱਲ ਨਹੀਂ ਇੱਥੇ ਆ ਜਾਂਦੀ, ਪਰ ਇਹ ਸਾਰੇ ਆਂਕੜੇ ਬੋਲਦੇ ਨੇ ਬੈਂਕਾਂ ਦੇ, ਪੰਜਾਬ ਨੂੰ ਬੜੇ ਯੋਜਨਾਬੱਧ ਤਰੀਕੇ ਦੇ ਨਾਲ ਐਲੀਮੀਨੇਟ ਕੀਤਾ ਜਾ ਰਿਹਾ, ਪੰਜਾਬ ਨੂੰ ਕੋਈ ਫਾਈਨੈਂਸ਼ੀਅਲ ਪੈਕੇਜ ਨਾ ਦੇਣਾ, ਪੰਜਾਬ ਦੇ ਫਾਰਮਰਸ ਦੀ ਬਾਂਹ ਨਾ ਫੜਨਾ, ਪੰਜਾਬ ਦੀ ਹੋ ਰਹੀ ਬ੍ਰੇਨ ਡਰੇਨ ਨੂੰ ਨਾ ਰੋਕਣਾ, ਪੰਜਾਬ ਦੇ ਕਿਸਾਨਾਂ ਤੇ ਅਨਵਾਂਟਡ ਲੋਡ ਪਾ ਦੇਣਾ ਲੋਨ ਦੀ ਸ਼ੇਪ ਵਿੱਚ, ਉਹਨਾਂ ਨੂੰ ਖੁੱਲਾ ਦੇ ਦੇਣਾ, ਲੱਗਦਾ ਕਿ ਜਾਣ ਬੁੱਝ ਕੇ ਕਰਜ਼ਾਈ ਕੀਤਾ ਜਾ ਰਿਹਾ, ਜਾਣ ਬੁੱਝ ਕੇ ਪੰਜਾਬ ਨੂੰ ਕਰਜ਼ਾਈ ਕੀਤਾ ਜਾ ਰਿਹਾ, ਕਿਉਂਕਿ ਪੰਜਾਬ ਨੂੰ ਇਹ ਹੋਰ ਵੀ ਜੇ ਇਹ ਟਕਸਾਲੀਆਂ ਦਾ ਹੀ ਇੱਥੇ ਉੱਤੇ ਰਾਜ ਰਿਹਾ, ਇਹਨਾਂ ਜਿਹੜੀਆਂ ਪੁਰਾਣੀਆਂ ਪਾਰਟੀਆਂ ਆ, ਜਿਹੜਾ ਅੱਜ ਪੰਜਾਬ ਸਾਨੂੰ ਦਿੰਦਾ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਨਹੀਂ ਦਿਸੂਗਾ, ਅੱਜ ਤੱਕ ਪੰਜਾਬ ਨੂੰ ਇਹਨਾਂ ਨੇ ਤਬਾਹ ਕੀਤਾ। ਉਹਨਾਂ ਦੀ ਵਧੀ ਹੁੰਦੀ ਨਾ ਇਨਕਮ ਤਾਂ ਉਹਨਾਂ ਨੂੰ ਇਹ ਲੋਨ ਲੈਣ ਦੀ ਗੱਲ ਉਹਦੀ ਮਜਬੂਰੀ ਬਣੀ ਹੋਈ ਹੈ, ਉਹਨਾਂ ਦਾ ਵਿਚਾਰਾਂ ਦਾ ਘਰ ਨਹੀਂ ਚੱਲ ਰਿਹਾ। ਹਰਦੀਪ ਸਿੰਘ ਉਹ ਚੀਜ਼ ਨੂੰ ਤੁਸੀਂ ਐਡਰੈਸ ਹੀ ਨਹੀਂ ਕਰ ਰਹੇ, ਹਰਦੀਪ ਸਿੰਘ ਗਿੰਗਰਾ, ਤੁਸੀਂ ਲੋਨ ਵੀ ਦੇਣਾ ਬੰਦ ਕਰ ਦਿਓ, ਮਾਰ ਦਿਓ ਉਹਨੂੰ, ਠੀਕ ਹੈ ਹਰਦੀਪ ਸਿੰਘ ਗਿੰਗਰਾ। ਮੈਂ ਇਕਬਾਲ ਸਿੰਘ ਦਾ ਕਲੀਅਰ ਕਰਦਾ, ਥੋੜਾ ਟੈਕਨੀਕਲੀ ਇਹਨਾਂ ਦੇ ਸਮਝ ਨਹੀਂ ਆਇਆ ਕਿਉਂਕਿ ਬੜੇ ਛੇਤੀ 'ਚ ਨੇ। ਇਕਬਾਲ ਜੀ ਮੈਂ ਇਹ ਕਹਿ ਰਿਹਾ ਵੀ ਪੰਜਾਬ 'ਚ 26 ਲੱਖ ਫਾਰਮਰ ਨੇ, ਪਰ ਜਿਹੜੇ ਕ੍ਰੈਡਿਟ ਕਾਰਡ ਬਣਾਏ ਜਾ ਰਹੇ ਆ ਉਹ 40 ਲੱਖ ਬਣਾਏ ਜਾ ਰਹੇ ਆ। ਉਹਦੀ ਇਨਕੁਆਇਰੀ ਮੰਗੋ ਨਾ, ਇਨਕੁਆਇਰੀ ਮੰਗੋ, ਤੁਸੀਂ ਕਿਸਾਨਾਂ ਭਰਨਾ ਨਾ ਸਿੱਟੋ ਹੋ ਸਾਰੀ ਸਾਰੀ ਚੀਜ਼, ਉਹ ਗਲਤ ਬੰਦੇ ਵੀ ਬਣਾ ਸਕਦੇ। ਚਲੋ ਚਲੋ, ਉਹ ਕਹਿ ਉਹਨਾਂ ਦਾ ਮਤਲਬ ਇਹ ਕਹਿੰਦਾ ਕਿਸੇ ਸਾਜ਼ਿਸ਼ ਦਾ ਸ਼ਿਕਾਰ ਬਣਾਇਆ ਜਾ ਰਿਹਾ ਕਿਸਾਨਾਂ ਨੂੰ। ਹਾਂ, ਇਹ ਇਸ ਚੀਜ਼ ਨੂੰ ਹਰਦੀਪ ਸਿੰਘ ਗਿੰਗਰਾ, ਤੁਸੀਂ ਕਿਸਾਨੀ ਨਾਲ ਬਹੁਤ ਵਾਹ ਵਾਸਤਾ ਰੱਖਦੇ ਹੋ ਹਰਦੀਪ ਸਿੰਘ ਗਿੰਗਰਾ, ਕਿਸਾਨੀ ਇੰਨੇ ਡਾਊਨਫਾਲ 'ਤੇ ਚਲੀ ਜਾਵੇਗੀ, ਇੰਨਾ ਪੱਧਰ ਹੇਠਾਂ ਡਿੱਗ ਜਾਵੇਗਾ, ਇਹ ਕਦੇ ਸੋਚਿਆ ਸੀ ਪੰਜਾਬ ਨੇ? ਮੈਂ ਤੁਹਾਨੂੰ ਦੱਸਦਾ ਕਿਸਾਨੀ ਕਿਉਂ ਡਾਊਨ ਪੱਧਰ 'ਤੇ ਜਾ ਰਹੀ ਹੈ, ਇਹ ਇੱਕ ਆਪਣੇ ਆਪ 'ਚ ਵਿਸ਼ਾ ਹੈਗਾ। ਮੈਂ ਇੱਕ ਕਿਸਾਨ ਪਰਿਵਾਰ ਨੂੰ ਬਿਲੋਂਗ ਕਰਦਾ ਗਾ, ਅੱਧੇ ਤਾਂ ਐਬਸੈਂਟੀ 50,000 ਰੁਪਇਆ ਤਾਂ ਠੇਕਾ ਲੈ ਲੈਂਦੇ ਆ ਜ਼ਮੀਨ ਦਾ, ਜਦੋਂ 50,000 ਰੁਪਇਆ ਠੇਕਾ ਚੱਲਿਆ ਗਿਆ ਤਾਂ ਬੰਦਾ ਗਿਆ ਕਿੱਥੇ? ਦੂਜੀ ਗੱਲ ਜਿਹੜੀ ਤੁਸੀਂ ਕਿਸਾਨੀ ਦੀ ਕਰਦੇ ਹੋ, ਦੇਖੋ ਪੰਜਾਬ ਦੇ ਇੱਕ ਬਹੁਤ ਵੱਡੇ ਸਾਇੰਸਦਾਨ, ਮੈਂ ਉਹਨਾਂ ਦਾ ਕੀ ਨਾਂ ਲੈਣਾ ਹੈਗਾ, ਉਹ ਵਾਈਸ ਚਾਂਸਲਰ ਵੀ ਰਹੇ ਹੈ, ਉਹ ਐਗਰੀਕਲਚਰ ਪ੍ਰਾਈਜ਼ ਕਮਿਸ਼ਨ ਦੇ ਮੈਂਬਰ ਵੀ ਰਹੇ ਹੈ, ਉਹ ਬਹੁਤ ਵੱਡੇ ਵੱਡੇ, ਉਹਨਾਂ ਮੈਨੂੰ ਇੱਕ ਵੀ ਨੋਟ ਵਿਖਾ ਦੇਣ ਜਿਹੜਾ ਉਹਨਾਂ ਨੇ ਸਰਕਾਰ ਨੂੰ ਭੇਜਿਆ ਹੋਵੇ ਵੀ ਕਣਕ ਦਾ ਭਾਅ 2600 ਹੋਣਾ ਚਾਹੀਦਾ, 3600 ਹੋਣਾ ਚਾਹੀਦਾ। ਇਹ ਚਾਪਲੂਸੀ ਕਰਨ 'ਚ ਪੰਜਾਬ ਸਭ ਤੋਂ ਅੱਗੇ ਹੈ, ਮੈਨੂੰ ਵਾਈਸ ਚਾਂਸਲਰ ਲਾ ਦੇਣ, ਮੈਨੂੰ ਚੇਅਰਮੈਨ ਬਣਾ ਦੇਣ, ਮੈਨੂੰ ਆਹ ਬਣਾ ਦੇਣ, ਵਰਨਾ ਮੈਨੂੰ ਇੱਕ
इस करके पंजाब की जिहड़ी खेती मरी है ये इस करके नहीं मरी कि पंजाब की खेती लाहेवंद नहीं रही। कणक 10 किले दे विच कहिंदे आ एक किले दे पॉली हाउस दे विचों थोनू जिहड़ा हैगा वह 10 लाख रुपए की आमदन हो सकती है। 10 किले बीजे कादे वास्ते हो? तुहानू किहड़ा किसे ने दस्सिया? तुहानू मुद्दा किहड़ा वड्डा लगदा? बेअदबी दा मुद्दा दस्सिया? नहीं तुसीं किसानी ਤੁਸੀਂ 10 ਰੁਪਈਆ ਤਨਖਾਹ ਲੈਣੀ ਜ਼ਰੂਰੀ ਹੈ ਮਨਵੇ ਸਾਹਿਬ? ਤੁਸੀਂ ਆਪਣੀ ਗੱਲ ਕਿਉਂ ਨਹੀਂ ਕਰਦੇ? ਬਾਤ ਸੀ ਬਾਤ ਸੀ ਇੱਕ ਬਾਤ ਮੈਂ ਕਰਦਾ ਤਰਦੀਪ ਸਿੰਘ ਲੱਖ ਰੁਪਈਆ ਪਲੀਜ਼ ਪਲੀਜ਼ ਇਕਬਾਲ ਸਿੰਘ 7600 ਇਕਬਾਲ ਸਿੰਘ ਇੱਕ ਮਿੰਟ ਇਕਬਾਲ ਸਿੰਘ ਹਰਦੀਪ ਹਰਦੀਪ ਸਿੰਘ ਕਰਾ ਨਹੀਂ ਇਹ ਮੇਰੇ ਸਵਾਲ ਦਾ ਜਵਾਬ ਇੱਕ ਮਿੰਟ ਪਲੀਜ਼ ਇਕਬਾਲ ਸਿੰਘ ਇਕਬਾਲ ਸਿੰਘ ਆਪਾਂ ਐ ਨਾ ਕਰੀਏ ਹਰਦੀਪ ਸਿੰਘ ਕਰਾ ਆ ਤੁਹਾਡੇ ਲਈ ਵੱਡਾ ਮੁੱਦਾ ਕਿਹੜਾ ਸਰਕਾਰ ਲਈ ਬੇਅਦਬੀ ਦਾ ਮੁੱਦਾ ਇੱਕ ਸੁਣ ਤਾਂ ਲਓ ਸਵਾਲ ਤਾਂ ਸੁਣ ਲਓ ਬੇਅਦਬੀ ਦਾ ਮੁੱਦਾ ਜਾਂ ਕਿਸਾਨੀ ਦਾ ਮੁੱਦਾ ਸਾਡੇ ਲਈ ਮੁੱਦਾ ਕਾਂਗਰਸ ਦੇ ਲਈ ਸਭ ਤੋਂ ਵੱਡਾ ਇਹ ਹੈ ਕਿ ਪੰਜਾਬ ਦੇ ਹਰ ਆਰਥਿਕ ਤੇ ਸਮਾਜਿਕ ਵਰਗ ਨੂੰ ਖੁਸ਼ਹਾਲ ਪੰਜਾਬ ਕਿਵੇਂ ਦੇਈਏ ਉਹ ਖੁਸ਼ਹਾਲ ਪੰਜਾਬ ਸਾਰਿਆਂ ਵਾਸਤੇ ਕਿਵੇਂ ਬਣੇ ਇਹ ਨਹੀਂ ਹੋ ਸਕਦਾ ਕਿ ਪੰਜਾਬ ਇਕੱਲੇ ਕਿਸਾਨਾਂ ਵਾਸਤੇ ਖੁਸ਼ਹਾਲ ਬਣ ਜਾਏਗਾ। ਜਿਸ ਦਿਨ ਕਿਸਾਨ ਖੁਸ਼ਹਾਲ ਹੋ ਗਿਆ ਪੰਜਾਬ ਦਾ ਹਰ ਵਿਅਕਤੀ ਹਰ ਵਰਗ ਖੁਸ਼ਹਾਲ ਹੋ ਜਾਏਗਾ ਕਿਉਂਕਿ ਸਾਰੀ ਇਕਨੋਮੀ ਇਹ ਤੇ ਨਿਰਭਰ ਤੁਹਾਡੇ ਲਈ ਵੱਡਾ ਇਸ਼ੂ ਦੂਜੀ ਗੱਲ ਤੁਸੀਂ ਮੇਰੇ ਵੱਡਾ ਇਸ਼ੂ ਕਿਹੜਾ ਤੁਸੀਂ ਫੋਨਾਂ ਤੋਂ ਮੋਬਾਈਲ ਫੋਨਾਂ ਤੇ ਆ ਗਏ ਕਾਰਾਂ ਤੋਂ ਜਹਾਜ਼ਾਂ ਤੇ ਆ ਗਏ ਕਿਸਾਨੀ ਉਸੇ ਕਣਕ ਦੇ ਝੋਨੇ ਚ ਰਹੇਗੀ ਸਾਡੇ ਕਿੱਧਰ ਗਏ ਸਾਇੰਸਦਾਨ ਜਿਹੜਾ ਤੁਸੀਂ ਪ੍ਰੋਮਿਸ ਕਿਉਂ ਕੀਤਾ ਫੋਨ ਦੇਣ ਦਾ ਉਹ ਵੀ ਤਾਂ ਇੱਕ ਤੁਸੀਂ ਡਿਬੇਟ ਕਰ ਰਹੇ ਹੋ ਨਾ ਪੰਜਾਬ ਦੇ ਇਸ਼ੂ ਉਹ ਕਿਹੜੇ ਸਾਇੰਸਦਾਨ ਜਿਹੜੇ ਝੋਨੇ ਕਣਕ ਚੋਂ ਬਾਹਰ ਨਹੀਂ ਨਿਕਲਣ ਦਿੰਦੇ ਸਾਨੂੰ ਦੱਸੋ ਦਰਸਾ ਮੈਂ ਬ੍ਰੇਕ ਲੈਣੀ ਬ੍ਰੇਕ ਤੇ ਜਾਂ ਤੋਂ ਪਹਿਲਾਂ ਬੋਲੋ ਫਟਾਫਟ ਸੋ ਇਸ ਕਰਕੇ ਅਸੀਂ ਵੀ ਉਹਦੇ ਕਸੂਰਵਾਰ ਆ ਇੱਕ ਤਾਂ ਜੇ 26 ਲੱਖ ਜਿਹੜਾ ਸਾਡਾ ਕਿਸਾਨ ਹੈ ਉਹਦੇ ਵਾਸਤੇ ਅਸੀਂ ਕਹੀਏ ਵੀ ਉਹ ਹਰੇਕ ਪੌਦੀ ਹਾਊਸ ਬਣਾ ਲੂਗਾ ਉਹ ਫਲਾਣਾ ਕਰਾ ਲੂ ਉਹ ਫਲਾਣੀ ਟੈਕਨੋਲੋਜੀ ਦੇਣੀ ਹੈ ਟੈਕਨੋਲੋਜੀ ਐਗਰੀਕਲਚਰ ਯੂਨੀਵਰਸਿਟੀ ਹਿੰਦੂ ਪੰਜਾਬ ਦੇ ਕਿਸਾਨ ਨੇ ਅਡਾਪਟ ਕਰ ਲਈ ਸਾਰੇ ਹਿੰਦੁਸਤਾਨ ਨੂੰ ਉਹ ਦਿੱਤਾ ਅੱਜ ਕਣਕ ਝੋਨਾ ਕਿਉਂਕਿ ਇੱਕ ਸਾਜਿਸ਼ ਹੈ ਵੀ ਕਣਕ ਝੋਨੇ ਚੋਂ ਕੱਢਿਆ ਜਾਵੇ ਦੂਜੇ ਦੀ ਮਾਰਕੀਟਿੰਗ ਨਹੀਂ ਇਹਦੀ ਮਾੜੀ ਮੋਟੀ ਮਾਰਕੀਟ ਹੈਗੀ ਹੈ ਬਾਕੀਆਂ ਦੀ ਮਾਰਕੀਟ ਬਣੀ ਕਿਸਾਨ ਨੂੰ ਹੋਰ ਡਬਾਉਣਾ ਦੂਜਾ ਮੈਂ ਬੂਟਾ ਸਿੰਘ ਜੀ ਨਾਲ ਵੀ ਇਹ ਬੂਟਾ ਰਾਮ ਜੀ ਨਾਲ ਵੀ ਐਗਰੀ ਕਰਦਾ ਇਹਨਾਂ ਨਾਲ ਵੀ ਐਗਰੀ ਕਰਦਾ ਕਿ ਕ੍ਰੈਡਿਟ ਕਾਰਡ ਕੁਛ ਤਾਂ ਲਏ ਹੋਏ ਨੇ ਵੱਡਿਆਂ ਨੇ 20-20 ਲਏ ਹੋਏ ਨੇ 25-25 ਵੀ ਕਿਉਂਕਿ ਉਹਨਾਂ ਤਾਂ ਚੱਲਦੀ ਜੋ ਮਰਜ਼ੀ ਕਰ ਰਹੇ ਨੇ ਆਪਾਂ ਦੇਖਦੇ ਨਹੀਂ ਪੈਸੇ ਮਾਰ ਮਾਰ ਕੇ ਭੱਜ ਰਹੇ ਉਹ ਪੈਸੇ ਮਾਰਦੇ ਵੀ ਨੇ ਜਿਹੜਾ ਛੋਟਾ ਕਿਸਾਨ ਹੈ ਉਹਦੀ ਜ਼ਮੀਨ ਲੈਣ ਦਾ ਤਰੀਕਾ ਵੀ ਕਾਰਪੋਰੇਟ ਹਾਊਸ ਨੂੰ ਜ਼ਮੀਨ ਦੇਣੀ ਹੈ ਖੇਤੀ ਨੂੰ ਘਾਟੇ 'ਚ ਰੱਖਿਆ ਜਾਵੇ ਇਹਨੂੰ ਕਿਸਾਨੀ ਨੂੰ ਕਰਜ਼ੇ 'ਚ ਡੁਬਾਇਆ ਜਾਵੇ ਟਰੈਕਟਰਾਂ ਦੀਆਂ ਫੈਕਟਰੀਆਂ ਚੱਲਦੀਆਂ ਰਹਿਣ ਹਰੇਕ ਬੰਦਾ ਟਰੈਕਟਰ ਲਵੇ ਤਾਂ ਕਿ ਉਹ ਕਰਜ਼ੇ 'ਚ ਡੁੱਬੀ ਰਹੇ ਕਿਸਾਨ ਲੋਕ ਰਿਐਕਟ ਨਾ ਪੰਜਾਬ ਦੇ ਲੋਕ ਕਿਉਂਕਿ ਕੇਂਦਰ ਦੇ ਖਿਲਾਫ਼ ਰਿਐਕਟ ਕਰਦੇ ਨੇ ਅੱਜ ਕੇਂਦਰ ਦੀ ਚੋਣਾਂ ਨੇ ਇੱਥੇ ਗੱਲ ਕਰਦਾ ਪੰਜਾਬ ਦੇ ਲੋਕਾਂ ਨੇ ਐਮਰਜੈਂਸੀ ਦੇ ਖਿਲਾਫ਼ ਰਿਐਕਟ ਕਰਿਆ ਪੰਜਾਬ ਦੇ ਲੋਕਾਂ ਨੇ ਦੇਸ਼ ਦੀ ਆਜ਼ਾਦੀ 'ਚ ਹਿੱਸਾ ਪਾਇਆ ਪੰਜਾਬ ਦੇ ਲੋਕਾਂ ਨੇ ਜਦ ਵੀ ਕੋਈ ਜਾਤੀ ਹੋਵੇ ਉਹ 'ਤੇ ਰਿਐਕਟ ਕਰਿਆ ਚਾਹੇ ਉਹ ਗੁਜਰਾਤ 'ਚ ਹੋਵੇ ਚਾਹੇ ਉਹ ਬਾਹਰ ਹੋਵੇ ਇਹ ਕਹਿੰਦੇ ਨੇ ਸਾਰੀਆਂ ਪਾਰਟੀਆਂ ਇਹਨਾਂ ਦਾ ਅਣਖ ਮਾਰੋ ਅਣਖ ਮਾਰੀ ਜਾ ਰਹੀ ਹੈ ਬਿਲਕੁਲ ਮੈਂ ਇਹੀ ਸਵਾਲ ਕਰਨਾ ਚਾਹ ਰਿਹਾ ਸੀਗਾ ਕਿ ਇਹ ਸਾਜਿਸ਼ ਹੈ ਕਿ ਪੰਜਾਬ ਦੀ ਅਣਖ ਮਾਰੀ ਬਿਲਕੁਲ ਬਿਲਕੁਲ ਸਾਜਿਸ਼ ਹੈ ਔਰ ਉਹ ਸਾਜਿਸ਼ ਉਹ ਵੀ ਸ਼ਾਮਲ ਨੇ ਜਿਹੜੇ ਕਹਿੰਦੇ ਫੀਮ ਖਿਲਾ ਕੇ ਸੁਣਾਉਣਾ ਸ਼ੁਰੂ ਕਰ ਦੋ ਕਿਉਂਕਿ ਬਹੁਤ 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 ਵੱਡਾ ਸਵਾਲ ਹੈ ਇੱਕ ਛੋਟਾ ਬ੍ਰੇਕ ਲਊਂਗਾ ਬ੍ਰੇਕ ਤੋਂ ਵਾਪਸ ਆਊਂਗਾ ਪੰਜਾਬ ਦੀ ਅਣਖ ਮਾਰਨ ਨੂੰ ਕੌਣ ਉਤਾਰੂ ਹੈਗਾ ਸਵਾਲ ਉਸ ਤੇ ਹੈਗਾ ਸਵਾਲ ਉਸ ਸਾਜਿਸ਼ ਤੇ ਹੈਗਾ ਪੰਜਾਬ ਦੀ ਅਣਖ ਨੂੰ ਕੌਣ ਲਾਂਭੂ ਲਾਉਣਾ ਚਾਹੁੰਦਾ ਉਹ ਪੰਜਾਬ ਜਿਹੜਾ ਮੁਲਕ ਦਾ ਢਿੱਡ ਭਰਦਾ ਹੈਗਾ ਉਹ ਪੰਜਾਬ ਜਿਹੜਾ ਮੁਲਕ ਦਾ ਸੁਰੱਖਿਆ ਕਵਚ ਹੈਗਾ ਉਸ ਪੰਜਾਬ ਦੇ ਵਿੱਚ ਇਹ ਅਣਖ ਨੂੰ ਮਾਰਨ ਵਾਲਾ ਲਾਂਭੂ ਕੌਣ ਲਾ ਰਿਹਾ ਸਵਾਲ ਉਸ ਸਾਜਿਸ਼ ਤੇ ਹੋਵੇਗਾ ਕਿਹੜੇ ਮੁੱਦੇ 'ਤੇ ਵੋਟ ਪਾਵੇਗਾ ਪੰਜਾਬ ਬ੍ਰੇਕ ਤੋਂ ਵਾਪਸ ਆ ਕੇ ਫਿਰ ਪੁੱਛੂੰਗਾ ਜ਼ਰੂਰ ਸਵਾਲ ਅਸੀਂ ਇੱਕੋ ਪੁੱਛ ਰਹੇ ਹਾਂ ਪੰਜਾਬੀਆਂ ਅੱਗੇ ਜਜ਼ਬਾਤੀ ਮਸਲੇ ਭਾਰੂਕਾਰ ਮੁੱਦਿਆਂ ਦਾ ਸੰਕਟ ਖੜਾ ਕਰਨ ਪਿੱਛੇ ਕਿਹੜੀ ਸਿਆਸੀ ਚਾਲ ਹੈ ਧਾਰਨੀ ਸਾਹਿਬ ਸਵਾਲ ਬੜਾ ਇੱਕ ਮਹੱਤਵਪੂਰਨ ਹੈਗਾ ਪੰਜਾਬ ਵਿੱਤੀ ਸੰਕਟ ਵਿੱਚ ਹੈ ਤੁਹਾਡੇ 'ਤੇ ਵੀ ਇਲਜ਼ਾਮ ਲੱਗਦੇ ਆ ਕਿ ਤੁਸੀਂ ਖਜ਼ਾਨਾ ਖਾਲੀ ਕਰਤਾ ਮੈਂ ਉਹਨਾਂ ਇਲਜ਼ਾਮਾਂ ਵਿੱਚ ਨਹੀਂ ਪਾਊਂਗਾ ਧਾਰਨੀ ਸਾਹਿਬ ਮੇਰਾ ਸਵਾਲ ਬੜਾ ਸਧਾਰਨ ਹੈਗਾ ਜੇ ਤੁਸੀਂ ਕੇਂਦਰ ਅੱਗੇ ਪੰਜਾਬ ਦੀ ਇਹ ਮੰਗ ਰੱਖਦੇ ਕਿ ਇਕਨੋਮਿਕ ਕੋਰੀਡੋਰ ਲਈ ਸਾਡੇ ਜਿਹੜੇ ਬਾਰਡਰ ਸਟੇਟ ਹੈਗੀ ਹੈ ਉਹਦੇ ਰਸਤੇ ਖੋਲ੍ਹਦੇ ਸਾਨੂੰ ਆਰਥਿਕ ਤੌਰ 'ਤੇ ਮਜ਼ਬੂਤੀ ਮਿਲਦੀ ਅਸੀਂ ਪੰਜਾਬ ਦੇ ਲੋਕ ਆ ਜਿਹੜੇ ਇੰਨੇ ਕੁ ਮਿਹਨਤੀ ਹੈਗੇ ਹਾਂ ਅਸੀਂ ਦੇਸ਼ ਦਾ ਵੀ ਭਲਾ ਕਰਦੇ ਆਰਥਿਕ ਤੌਰ 'ਤੇ ਦੇਸ਼ ਨੂੰ ਵੀ ਮਜ਼ਬੂਤ ਕਰਦੇ ਅਸੀਂ ਬਹੁਤ ਕੁਛ ਕਰ ਸਕਦੇ ਸੀ ਇਹਦੇ ਵਿੱਚ ਸਾਡੀ ਹੁਣ ਤੱਕ ਦੀ ਸਿਆਸਤ ਹੈ ਉਹ ਨਾਕਾਮ ਰਹੀ ਹੈ ਦੇਖੋ ਪਿਛਲੀਆਂ ਗੱਲਾਂ ਦੀ ਤਾਂ ਮੈਂ ਕੋਈ ਨਹੀਂ ਕਹਿ ਰਿਹਾ ਵੀ ਨਾਕਾਮ ਰਹੀ ਹੈ ਜਾਂ ਕਾਮਯਾਬ ਰਹੀ ਹੈ ਕਿਉਂਕਿ ਪੰਜਾਬ ਦੇ ਵਿੱਚ ਮੌਜੂਦਾ ਸਰਕਾਰ ਕਾਂਗਰਸ ਦੀ ਹੋਣ ਕਰਕੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਮੈਂ ਇਹ ਸਮਝਦਾ ਕਿ ਇੱਥੇ ਜਦੋਂ ਬੈਠ ਕੇ ਅਸੀਂ ਗੱਲ ਕਰਦੇ ਹੈਗੇ ਬਹੁਤ ਸਾਰੇ ਨਵੇਂ ਪੁਆਇੰਟਸ ਤੁਹਾਡੇ ਮਾਧਿਅਮ ਰਾਹੀਂ ਵੀ ਔਰ ਗਰਗ ਸਾਹਿਬ ਵਰਗੇ ਜਿਹੜੇ ਇਸ ਤਰ੍ਹਾਂ ਦੇ ਹੈਗੇ ਆ ਉਹਨਾਂ ਰਾਹੀਂ ਵੀ ਆਉਂਦੇ ਹਾਂ ਅਸੀਂ ਇਹਨਾਂ ਚੀਜ਼ਾਂ ਲਈ ਜ਼ਰੂਰ ਤਰਦਰ ਕਰਾਂਗੇ ਕਿਉਂਕਿ ਕਿਸਾਨੀ ਨੂੰ ਬਚਾਉਣ ਲਈ ਹੀ ਹੁਣ ਸਭ ਤੋਂ ਵੱਡੀ ਗੱਲ ਹੈਗੀ ਆ ਕਿਸਾਨ ਨੂੰ ਜੇ ਬਚਾ ਲਿਆ ਤਾਂ ਪੰਜਾਬ ਬਚ ਜੂਗਾ ਨਹੀਂ ਤਾਂ ਪੰਜਾਬ ਖਤਮ ਹੋ ਜੂਗਾ ਦੂਜੀ ਗੱਲ ਦੇਖੋ ਮੈਂ ਇੱਕ ਚੀਜ਼ 'ਤੇ ਬੜਾ ਮਤਲਬ ਇਹਨਾਂ ਨੇ ਜਿਵੇਂ ਗੱਲ ਕਰੀ ਹੈਗੀ ਆ ਕਿ ਪੰਜਾਬ ਦੀ ਜਿਹੜੀ ਕਣਕ ਹੈਗੀ ਆ 7600 ਰੁਪਈਏ ਕੁਇੰਟਲ ਹੋਣੀ ਚਾਹੀਦੀ ਹੈ ਮੇਰਾ ਟੋਟਲੀ ਉਲਟ ਵਿਊ ਹੈਗਾ ਮੈਂ ਇਹ ਕਹਿੰਦਾ ਕਿ ਕੀਮਤਾਂ ਘਟਾਉਣੀਆਂ ਚਾਹੀਦੀਆਂ ਸਾਰਾ ਕੁਛ ਡਾਊਨ ਕਿਉਂ ਨਹੀਂ ਆਉਣਾ ਚਾਹੀਦਾ ਜਿਹਦੇ ਨਾਲ ਜੇ ਕਿਸਾਨ ਦੀ ਕਣਕ ਹੈਗੀ ਹੈ ਤਾਂ ਬਾਕੀ ਚੀਜ਼ਾਂ ਵੀ ਬੈਲੈਂਸ ਹੋ ਕੇ ਥੱਲੇ ਆਉਣ ਬੇਸ਼ੱਕ ਤਨਖਾਹਾਂ ਵੀ ਥੱਲੇ ਆਉਣ ਮੈਨੂੰ ਕੋਈ ਇਹਨਾਂ ਚੀਜ਼ਾਂ ਅੱਜ ਤੱਕ ਕਿਸੇ ਨੇ ਜਿਹੜਾ ਹੈਗਾ ਆਰਥਿਕ ਜਿਹੜਾ ਹੈਗਾ ਕੋਈ
ਪਲਾਨ ਬਣਾਈ ਹੈ ਨਹੀਂ। ਤਾਂ ਮੈਂ ਸਵਾਲ ਬੜਾ ਸਿੰਪਲ ਕੀਤਾ ਸੀਗਾ, ਮੈਂ ਆ ਰਿਹਾ ਬੁੱਟਾ ਸਿੰਬਰਾ ਜੀ, ਸਵਾਲ ਬੜਾ ਸਧਾਰਨ ਕੀਤਾ ਸੀ ਮੈਂ। ਹਾਂਜੀ ਹਾਂਜੀ, ਪੰਜਾਬ ਦਾ ਕਿਸਾਨੀ ਸੰਕਟ ਦੂਰ ਹੋ ਸਕਦਾ, ਸਾਡੇ ਲਾਂਘੇ ਖੁੱਲ ਜਾਣ, ਸਾਡੇ ਬਾਰਡਰ ਖੁੱਲ ਜਾਣ, ਬਿਲਕੁਲ ਹੋ ਸਕਦਾ, ਲਾਂਘਾ ਖੁੱਲ ਸਕਦਾ ਸਾਡਾ, ਬਿਲਕੁਲ ਹੋ ਸਕਦਾ। ਤੇ ਕੀਤਾ ਕਿਉਂ ਨਹੀਂ ਫਿਰ? ਚਲੋ ਅਸੀਂ ਕਰਾਂਗੇ, ਪਿਛਲੇ ਟਾਈਮ ਦੇ ਵਿੱਚ ਮੁੱਦਾ ਹੀ ਨਹੀਂ ਚੱਕਦਾ ਪਿਆ। ਨਹੀਂ ਨਹੀਂ, ਆਰਥਿਕ ਸੰਕਟ ਦਾ, ਆਰਥਿਕ ਅਸਾਵੇਂ ਪੈਂਦਾ, ਆਰਥਿਕ ਪਾੜੇ ਦਾ ਕੋਈ ਮੁੱਦਾ ਨਹੀਂ ਚੱਕਦਾ ਪਿਆ। ਇਹ ਨਾ ਜਿਹੜੀ ਅੱਜ ਦੇ ਇਲੈਕਸ਼ਨ ਲੜ ਰਹੇ ਆ, ਦੇਖੋ ਅੱਜ ਦੇ ਇਲੈਕਸ਼ਨ ਲੜ ਰਹੇ ਆ, ਪਲੀਜ਼ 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 ਪਲੀਜ਼, ਨਹੀਂ ਨਹੀਂ ਨਹੀਂ, ਅਸੀਂ ਪਾਕਿਸਤਾਨ ਦੇ ਸਮਝਦੇ ਕੋਈ ਪੰਜਾਬ ਦੇ ਜਿਹੜੇ ਮੁੱਦੇ ਹੈਗੇ, ਇੱਕ ਮਿੰਟ ਪਲੀਜ਼, ਅੱਜ ਜਿਹੜੇ ਪੰਜਾਬ ਦੇ ਮੁੱਦੇ ਹੈਗੇ ਆ, ਕਾਂਗਰਸ ਗਵਰਨਮੈਂਟ ਦੇ ਪੁੱਟ ਕਰ ਰਹੇ ਆ ਪਾਕਿਸਤਾਨ, ਅਸੀਂ ਹਾਸ਼ੀਏ ਦਾ ਕਰਤਾ ਸੀ, ਅੱਜ ਅਸੀਂ ਫਿਰ ਪਾਕਿਸਤਾਨ ਦੀਆਂ ਗੱਲਾਂ ਕਰੀਆਂ ਨੇ। ਅਕਾਲੀ ਦਲ ਦੇ ਬੁਲਾਰੇ ਮੈਨੂੰ ਲੱਗਦਾ ਧੁਰ ਅੰਦਰੋਂ ਰੋਈ ਜਾਂਦੇ ਨੇ, ਪਰ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਜੇ ਵਾਕਈ ਪੰਜਾਬ ਪ੍ਰਤੀ ਭੋਰਾ ਜਿਹਾ ਵੀ ਤਿਣਕਾ ਭਰ ਵੀ ਦਰਦ ਰੱਖਦੇ ਨੇ, ਅੱਜ ਇਹਨਾਂ ਦਾ ਮੁਖੀਆ 5,26,000 ਰੁਪਈਆ ਪੰਜਾਬ ਦੇ ਲੋਕਾਂ ਦੇ ਟੈਕਸ ਪਿੱਛੋਂ ਤਨਖਾਹ ਉਹ ਪੈਨਸ਼ਨ ਲੈ ਰਿਹਾ 5,26,000 ਰੁਪਈਆ, ਦੂਜੇ ਪਾਸੇ ਪੰਜਾਬ ਦੇ ਟੀਚਰਾਂ ਦੀ ਤਨਖਾਹ 45 ਤੋਂ 15 ਕੀਤੀ ਜਾਂਦੀ ਆ, ਇਹ ਥੋੜਾ ਜਿਹਾ ਉਸ ਪਾਸੇ ਧਿਆਨ ਦੇਣ। ਅੱਜ 80% ਪੰਜਾਬ ਵਿੱਚ ਇਕੱਲੇ ਪਨਸਪ ਵਿੱਚ ਜਿਹੜੀ ਸਾਡੀ ਟਰਾਂਸਪੋਰਟ ਦਾ ਵਿੰਗ ਆ, 80% ਕੰਟਰੈਕਚੁਅਲ ਭਰਤੀ ਆ, ਇਹ ਅੱਜ ਸਾਨੂੰ ਸੋਚਣ ਦੀ ਲੋੜ ਆ। ਪੰਜਾਬ ਦਾ ਯੂਥ ਤਰ੍ਹਾਂ ਤਰ੍ਹਾਂ ਕਰਦਾ ਜੀ, ਭੁੱਲਾਂ ਬਖਸ਼ਾ ਰਹੇ ਨੇ ਨਾ ਵੀ ਚਲੋ ਜਿਹੜਾ ਉਹ ਕੁਛ ਹੋ ਗਿਆ ਪਿਛਲੇ ਨੂੰ ਛੱਡੋ, ਅਸੀਂ ਗਾਂਹ ਨੂੰ ਸੋਚਾਂਗੇ, ਤਾਂ ਥੋੜ੍ਹਾ ਜਿਹਾ ਕੁਛ ਕਰਕੇ ਦਿਖਾਉਣ। 3,25,000 ਤਾਂ ਅਨੇਕਾਂ ਇਹਨਾਂ ਦੇ ਮੰਤਰੀ ਪੈਨਸ਼ਨਾਂ ਲੈ ਰਹੇ ਨੇ, ਤੇ ਵੱਡੇ ਬਾਦਲ ਸਾਹਿਬ 5,26,000 ਰੁਪਈਆ ਲੋਕਾਂ ਦੇ ਟੈਕਸ ਮਨੀ ਚੋਂ ਪੈਨਸ਼ਨ ਲੈ ਰਹੇ ਨੇ, ਕੁਛ ਕੁ ਥੋੜ੍ਹਾ ਜਿਹਾ ਪੰਜਾਬ ਬਾਰੇ ਸੋਚਣ। ਪਹਿਲਾਂ ਇਹਨਾਂ ਨੇ ਬੜਾ ਬਰਬਾਦ ਕੀਤਾ, ਹਜੇ ਵੀ ਮੌਕਾ ਵਾ, ਇਹ ਥੋੜ੍ਹਾ ਜਿਹਾ ਇਸ ਪਾਸੇ ਨੂੰ ਇਨੀਸ਼ੀਏਟਿਵ ਕਰਨ, ਇਕੱਲਾ ਗੁਰਦੁਆਰਾ ਸਾਹਿਬ ਜਾ ਕੇ ਦੇਗਾਂ ਕਰਵਾ ਕੇ ਜਾਂ ਇਹਨਾਂ ਨੇ ਭੁੱਲਾਂ ਬਖਸ਼ਾ ਕੇ ਪੰਜਾਬ ਦਾ ਭਲਾ ਨਹੀਂ ਹੋਣਾ ਇਹਨਾਂ ਲਈ। ਇਕਬਾਲ ਸਿੰਘ, ਕੋਈ ਜਵਾਬ ਹੈਗਾ ਤੁਹਾਡੇ ਤੁਹਾਡੇ ਕੋਲ? ਦੇਖੋ ਗੱਲ ਇਹ ਹੈ ਵੀ ਆਪਾਂ ਨੂੰ ਅੱਜ ਜਿਹੜਾ ਮੁੱਦਾ ਉਹਦੇ 'ਤੇ ਜਿੰਨੀ ਵੀ ਵੱਧ ਤੋਂ ਵੱਧ ਗੱਲ ਹੋ ਸਕੇ ਮੈਂ ਤਾਂ ਉਹਦੇ ਰਹੂੰਗਾ, ਮੈਨੂੰ ਕਿਸੇ ਦੇ ਭੰਡੀ ਪ੍ਰਚਾਰ 'ਚ ਅੱਜ ਪੈਣਾ ਵੀ ਨਹੀਂ ਹੈ, ਬੇਸ਼ੱਕ ਸਾਨੂੰ ਭੰਡੀ ਜਾਓ ਕੋਈ ਗੱਲ ਨਹੀਂ। ਮੈਂ ਤੁਸੀਂ ਇੱਕ ਜ਼ਿਕਰ ਕੀਤਾ, ਮੈਂ ਤੁਹਾਡਾ ਮੈਨੀਫੈਸਟ ਵੀ ਪੜ੍ਹ ਰਿਹਾ, ਕੈਂਸਰ ਅਤੇ ਕਾਲਾ ਪੀਲੀਆ ਦਾ, ਕੈਂਸਰ ਅਤੇ ਕਾਲਾ ਪੀਲੀਆ ਦੂਰ ਕਿਵੇਂ ਹੋ ਸਕਦਾ? ਏਮਸ PGI ਆ ਜੂਗਾ, ਉਹਦੇ ਨਾਲ ਦੂਰ ਹੋ ਜੂਗਾ? ਮੈਂ ਇਸ ਨਾਲ ਇਤਫਾਕ ਨਹੀਂ ਰੱਖਦਾ, ਪਤਾ ਨਹੀਂ ਮੇਰੀ ਨੀ ਡਾਕਟਰੀ ਸਮਝ ਨਹੀਂ ਹੈਗੀ, ਪਰ ਮੈਂ ਇਤਫਾਕ ਨਹੀਂ ਰੱਖਦਾ। ਨਹੀਂ ਦੇਖੋ ਇਹ ਜਿਹੜਾ ਨਾ ਹੁਣ ਇਹ ਤਾਂ ਇੱਕ ਸਮੱਸਿਆ ਹੋ ਗਈ, ਕਾਲਾ ਪੀਲੀਆ ਹੋ ਕੇ ਰਿਹਾ, ਉਹ ਤਾਂ ਪਾਣੀ ਗੰਦਲਾ ਹੋ ਗਿਆ ਸਾਡਾ ਟੋਭੇ, ਅੱਜ ਪੰਜਾਬ 'ਚ ਜਾ ਕੇ ਦੇਖੋ ਨਾ ਇੰਨੇ ਗੰਦਲੇ ਹੋ ਗਏ, ਮਤਲਬ ਸਾਡੇ ਨਲਕਿਆਂ 'ਚੋਂ ਪਾਣੀ ਗੰਦਾ ਆਉਣ ਲੱਗ ਗਿਆ। ਇਸ ਕਰਕੇ ਇਹ ਤਾਂ ਜੇ ਸਾਡੀ ਸਫਾਈ ਨਹੀਂ ਹੈ ਤਾਂ ਸਭ ਕੁਛ ਆਉਣਾ ਹੀ ਆਉਣਾ, ਅਤੇ ਇਹ ਗੱਲ ਚਲੋ ਵੱਖਰੀ ਹੈ, ਪਰ ਮੈਂ ਜਿਹੜੀ ਗੱਲ ਕਰਦਾ ਸੀਗਾ ਨਾ, ਮੇਰੀ ਗੱਲ ਪੂਰੀ ਹੋ ਲੈਣੀ, ਪੰਜਾਬ 'ਚ ਪੰਜਾਬੀਆਂ ਦੇ ਦੋ ਕਿੱਤੇ ਸੀਗੇ, ਕਿਸਾਨੀ ਅਤੇ ਟਰਾਂਸਪੋਰਟ। ਸੈਂਟਰ ਸਰਕਾਰ ਨੇ ਟਰਾਂਸਪੋਰਟ ਡੀਜ਼ਲ ਵਧਾ ਵਧਾ ਕੇ ਸਾਡੇ ਟਰੱਕਾਂ ਵਾਲੇ ਫੇਲ ਕਰਤੇ, 90% ਬਾਹਰੋਂ ਪੰਜਾਬ 'ਚ ਆ ਗਏ ਟਰਾਂਸਪੋਰਟਰ। ਦੂਜਾ ਸੀ ਕਿਸਾਨੀ, ਮੋਦੀ ਸਾਹਿਬ ਨੇ ਐਡੀ ਮਤਲਬ ਜਿਹੜੀ ਗੱਲ ਨੂੰ ਕੋਈ ਐਡਰੈਸ ਹੀ ਨਹੀਂ ਕਰ ਰਿਹਾ, ਮੋਦੀ ਸਾਹਿਬ ਨੇ ਐਸੀ ਸਾਜਿਸ਼ ਕੀਤੀ ਸੀ ਵੀ ਸੈਂਟਰ ਦੀ ਏਜੰਸੀਆਂ ਖਰੀਦੂਗੀਆਂ ਨਹੀਂ ਕਣਕ ਇੱਥੇ, ਮਤਲਬ ਕੁਮਾਰ ਨੇ ਰਿਪੋਰਟ ਦਿੱਤੀ। ਹਾਂ ਤੁਸੀਂ ਦੇਖੋ ਇਹ ਪੰਜਾਬ ਨੂੰ ਬਰਬਾਦ ਕਰਨ ਦੀਆਂ ਰਿਪੋਰਟਾਂ ਹੈ, ਇਹਦੇ ਤੇ ਨਾ ਅਕਾਲੀ ਦਲ ਨੇ ਰਿਐਕਟ ਕਰਿਆ ਨਾ ਹੋਰ ਕਿਸੇ ਨੇ ਕਰਿਆ। ਅਸੀਂ ਬਹੁਤ ਵਾਰੀ ਬੋਲਿਆ ਸ਼ਾਂਤਾ ਕੁਮਾਰ ਦੀ ਠੰਡੇ ਬਸਤੇ 'ਚ ਪਾਤੀ ਹੈ, ਪਰ ਰਿਪੋਰਟ ਨਹੀਂ ਬੋਲਿਆ। ਪਰ ਇਹ ਜੇ ਕਿਤੇ ਇਹਨਾਂ ਦਾ ਸੈਂਟਰ ਪੂਲ 'ਚ ਨਾ ਪੂਰੀ ਹੋ ਜਾਵੇ ਨਾ ਕਣਕ ਦੂਜੀ ਸਟੇਟਾਂ ਤੋਂ, ਇਹ ਪੰਜਾਬ ਤੋਂ ਖਰੀਦਣੀ ਬੰਦ ਕਰ ਦੇਣਾ, ਤੇ ਸਾਡਾ ਫੌਜ 'ਚ ਕੋਟਾ ਘਟਾ ਤਿਆ, ਪਹਿਲਾਂ 5-5 ਬੱਚੇ ਹੁੰਦੇ ਸੀ ਮਾਂ ਬਾਪਾਂ ਦੇ, ਉਹ ਵੀ ਐਡਜਸਟ ਹੋ ਜਾਂਦੇ ਸੀ, ਹੁਣ 1-1 ਬੱਚਾ ਐਡਜਸਟ ਕਰਨਾ ਮੁਸ਼ਕਿਲ ਹੋ ਗਿਆ। ਬਹੁਤ ਅਹਿਮ ਸਵਾਲ ਹੈ ਹਰਦੀਪ ਸਿੰਘ ਗਰਾ, ਕੇਂਦਰ ਸਰਕਾਰ ਪੰਜਾਬ ਨਾਲ ਇਸ ਤਰ੍ਹਾਂ ਕਰਦੀ ਰਹੂਗੀ? ਦੇਖੋ ਇਸ ਤਰ੍ਹਾਂ ਹੁੰਦਾ, ਸਮੇਂ ਦੀ ਗੱਲ ਹੁੰਦੀ ਹੈ, ਕਈ ਵਾਰੀ ਕੇਂਦਰ ਸਾਸਤੇ ਪੰਜਾਬ ਜਿਹੜਾ ਉਹ ਸਭ ਤੋਂ ਨੰਬਰ 1 ਸੂਬਾ ਸੀ, ਉਦੋਂ ਗ੍ਰੀਨ ਰੈਵੋਲਿਊਸ਼ਨ ਦੀ ਲੋੜ ਸੀ, PL 480 ਅਸੀਂ ਠੂਠਾ ਫੜ ਕੇ ਮੰਗਣ ਜਾਂਦੇ ਸੀ, ਅਸੀਂ ਉਦੋਂ ਇੰਟਰਨੈਸ਼ਨਲ ਮਾਰਕੀਟ 'ਚ ਮੰਗਣ ਜਾਣ ਦੇ ਨਾਲ ਤੁਹਾਡੀਆਂ 26 ਸਟ੍ਰਿੰਗ ਅਟੈਚ ਹੁੰਦੀਆਂ ਸੀਗੀਆਂ, ਉਹ ਪੰਜਾਬ ਨੇ ਕੱਢਿਆ ਇੱਥੋਂ। ਹੁਣ ਦੇਖੋ ਹੁਣ ਤਾਂ ਬਹੁਤ ਸਾਰੇ ਜਿਹੜੇ ਵਰਗ ਨੇ ਅਤੇ ਬਹੁਤ ਸਾਰੇ ਸੂਬੇ ਨੇ ਪ੍ਰੈਜੈਂਟ ਕੇਂਦਰ ਸਰਕਾਰ ਵਾਸਤੇ ਬਿਲਕੁਲ ਪ੍ਰਾਇਰਟੀ ਹੈ ਹੀ ਨਹੀਂ। ਜਿਹੜੀ ਪ੍ਰੈਜੈਂਟ ਜਿਹੜੀ ਸਰਕਾਰ ਹੈ ਕੇਂਦਰ ਦੀ, ਉਹ ਤਾਂ ਦੇਸ਼ ਨੂੰ 2000 ਸਾਲ ਪਿੱਛੇ ਲੈ ਜਾਣਾ ਚਾਹੁੰਦੀ ਹੈ। ਉਹਦੇ ਲਈ ਜ਼ਿੰਮੇਵਾਰ ਕੌਣ ਹੈ? ਉਹ ਕਹਿੰਦਾ ਅੱਜ ਪ੍ਰਧਾਨ ਮੰਤਰੀ ਇੱਕ ਬਿਆਨ ਦੇ ਰਿਹਾ ਜ਼ਿੰਮੇਵਾਰ ਫੜ ਕੇ ਫਲਾਣੇ ਨੂੰ ਅੰਦਰ ਦੇ ਜਾਣਗੇ। ਭਾਈ ਤੂੰ ਥਾਣੇਦਾਰ ਹੈ ਹਰਦੀਪ ਸਿੰਘ ਕਹਿੰਦਾ, ਥਾਣੇਦਾਰ ਬਿਆਨ ਦਿੰਦੇ ਹੋ ਤੇ ਪ੍ਰਧਾਨ ਮੰਤਰੀ ਨਹੀਂ ਬਿਆਨ ਦਿੰਦੇ ਹੋਏ? ਸਟੇਟ ਲੀਡਰਸ਼ਿਪ ਜ਼ਿੰਮੇਵਾਰ ਹੈ ਇਹਦੇ ਲਈ? ਇਹੋ ਜਿਹੇ ਬਿਆਨ ਪ੍ਰਧਾਨ ਮੰਤਰੀ ਨਹੀਂ ਦਿੰਦੇ ਕਿ ਤੈਨੂੰ ਫੜ ਕੇ ਅੰਦਰ ਕਰ ਦਿਆਂਗੇ, ਇਹ ਥਾਣੇਦਾਰ ਦਿੰਦੇ ਆ ਬਿਆਨ। ਕਦੇ ਪ੍ਰਧਾਨ ਮੰਤਰੀ ਕਿਸੇ ਨੂੰ ਫੜ ਕੇ ਅੰਦਰ ਕਰਦੇ ਹੁੰਦੇ? ਆਪਾਂ ਪ੍ਰਧਾਨ ਮੰਤਰੀ ਸਟੇਟਸ ਅਸਿਸਟੈਂਟ ਆਪਾਂ ਫੋਕਸ ਹੀ ਪ੍ਰਧਾਨ ਮੰਤਰੀ ਰੱਖਿਆ, ਹੋਰ ਕੋਈ ਨਹੀਂ ਕਰਦੇ। ਲੋਕ ਪ੍ਰਧਾਨ ਲੋਕ ਕੇਂਦਰ ਦੇ ਵਿੱਚ ਤਾਨੀ ਸਾਹਿਬ, ਤਾਨੀ ਸਾਹਿਬ ਲਾਸਟ ਕਮੈਂਟ ਤੁਹਾਡਾ, ਦੇਖੋ ਬੀਜੇਪੀ ਤੇ ਆਸਾ ਆਉਂਦਾ ਹੈ ਤਾਨੀ ਸਾਹਿਬ, ਸਟੇਟ ਲੀਡਰਸ਼ਿਪ ਜ਼ਿੰਮੇਵਾਰ ਹੈ ਜੇ ਪੰਜਾਬ ਨੂੰ ਪੈਦਾ ਕੀਤੇ ਬੀਜੇਪੀ ਨੇ, ਅੱਜ ਕੀ ਹੋ ਗਿਆ ਬੀਜੇਪੀ ਨੂੰ? ਜੇ ਪੰਜਾਬ ਨੂੰ ਬੰਦਾ ਹੱਕ ਨਹੀਂ ਮਿਲਿਆ ਇਹਦੇ ਲਈ ਸਟੇਟ ਲੀਡਰਸ਼ਿਪ ਜ਼ਿੰਮੇਵਾਰ ਹੈ ਕਿ ਨਹੀਂ? ਬਿਲਕੁਲ
ਪੰਜਾਬ ਦੀ ਜਿਹੜੀ ਸਟੇਟ ਲੀਡਰਸ਼ਿਪ ਹੈਗੀ ਹੈ ਜ਼ਿੰਮੇਵਾਰ ਹੈਗੀ ਹੈ ਇਸ ਦਾ ਮੈਂ ਇੱਕ ਸਬੂਤ ਤੁਹਾਨੂੰ ਦੱਸਦਾ ਇਹਨਾਂ ਨੇ ਬਹੁਤ ਪਾਣੀ ਦੀ ਗੱਲ ਕੀਤੀ ਹੈ ਪਾਣੀ ਗੰਧਲਾ ਹੋ ਗਿਆ ਇਸ ਤਰ੍ਹਾਂ ਹੋ ਗਿਆ ਕਾਂਗਰਸ ਦੇ ਰਾਣਾ ਗੁਰਜੀਤ ਸਿੰਘ ਨੇ ਜਿਹੜਾ ਹੈਗਾ ਸੀ ਸਾਰੇ ਇੱਕ ਮਿੰਟ ਠਹਿਰੋ ਜੀ ਪੰਜਾਬੀਆਂ ਨੇ ਕੀਤਾ ਇਹ ਵੀ ਤੁਹਾਨੂੰ ਦੱਸ ਦਿਆਂ ਮੈਂ ਸਾਰੇ ਦਾ ਸਾਰਾ ਸੀਰਾ ਜਿਹੜਾ ਹੈਗਾ ਸੀ ਉਹ ਬਿਆਸ ਦੇ ਵਿੱਚ ਸਿੱਟਿਆ ਜਿਹਦੇ ਨਾਲ ਕਿੰਨੇ ਹਜ਼ਾਰ ਜਿਹੜਾ ਪਾਣੀ ਦਾ ਜਾਨਵਰ ਮਰ ਗਿਆ ਸਾਰਾ ਸੱਤਿਆਨਾਸ਼ ਹੋ ਗਿਆ ਦੱਸੋ ਉਹਦਾ ਕੀ ਵਿਗਾੜਿਆ ਹੁਣ ਤੱਕ ਕੁਛ ਨਹੀਂ ਵਿਗੜਿਆ ਹੈਗਾ ਜਿੰਨੇ ਇਹਨਾਂ ਦੇ ਕਾਂਗਰਸੀ ਵੱਡੇ ਵੱਡੇ ਹੈਗੇ ਆ ਇੰਡਸਟਰੀ ਓਨਰ ਹੈਗੇ ਆ ਸਾਰਿਆਂ ਦਾ ਪਾਣੀ ਜਿਹੜਾ ਹੈਗਾ ਪੋਲੂਟਡ ਪਾਣੀ ਆ ਥੋੜੇ ਦਿਨ ਪਹਿਲਾਂ ਵੀ ਦਿਖਾ ਰਹੇ ਕਿਹਨੇ ਕੁਛ ਕਰਿਆ ਹੈਗਾ ਸੇਮ ਦੂਰ ਕਰਵਾ ਲਈ ਤੁਸੀਂ ਬੁੱਢਾ ਨਾਲ ਤੁਸੀਂ ਸਾਫ਼ ਕਰਵਾ ਲਿਆ ਇੰਨੇ ਬੈੱਡ ਬਣਾਉਂਦੇ ਰਹੇ ਤੁਸੀਂ ਇਹ ਕਿਉਂ ਜਿਹੀਆਂ ਗੱਲਾਂ ਕਰਦੇ ਪਏ ਧਾਰੀ ਸਾਹਿਬ ਅਸੀਂ ਇੱਕ ਦੂਜੇ ਨੂੰ ਦੂਸ਼ਣਬਾਜ਼ੀ ਕਰਦੇ ਪਏ ਹੋਰ ਕੁਛ ਨਹੀਂ ਕਰਦੇ ਪਏ ਸਾਡੀ ਸੰਪਰਦਾਇਕ ਭਾਈਚਾਰਾ ਰਹੂਗਾ ਕਿ ਨਹੀਂ ਬੈਠੇ ਨੇ ਇਹ ਆਪਣੇ ਆਪਣੀ ਗੱਲ ਇਸ ਤਰੀਕੇ ਨਾਲ ਕਹਿ ਰਹੇ ਨੇ ਜਿੱਥੇ ਲੋਕਾਂ ਦੀ ਗੱਲ ਉਸ ਤਰੀਕੇ ਨਾਲ ਫੋਕਸ ਨਹੀਂ ਹੋ ਰਹੀ ਪਹਿਲੀ ਗੱਲ ਜੇ ਅਸੀਂ ਪੈਨਸ਼ਨਾਂ ਦੀ ਗੱਲ ਕਰੀਏ ਇਹ ਹੋਣਾ ਚਾਹੀਦਾ ਵੀ ਜਿਹੜਾ ਸਰਕਾਰੀ ਮੁਲਾਜ਼ਮ ਚੋਣ ਲੜਦਾ ਹੈ ਉਹਨੂੰ MP MLA ਦੀ ਕੋਈ ਪੈਨਸ਼ਨ ਨਹੀਂ ਮਿਲਣੀ ਚਾਹੀਦੀ ਕਿਸੇ ਨੂੰ ਦੋ ਤਿੰਨ ਵਾਰੀ ਪੈਨਸ਼ਨ ਨਹੀਂ ਮਿਲਣੀ ਚਾਹੀਦੀ ਤੁਸੀਂ ਆਮ ਬੰਦਾ ਜਿਹੜਾ ਦਿਹਾੜੀ ਕਰਦਾ ਖੇਤੀ ਕਰਦਾ ਰੇਹੜੀ ਲਾਉਂਦਾ ਦੁਕਾਨ ਕਰਦਾ ਉਹਨੂੰ 60 ਸਾਲ ਤੇ ਸੋਸ਼ਲ ਸਿਕਿਉਰਿਟੀ ਕਿਉਂ ਨਾ ਦਿੱਤੀ ਜਾਵੇ ਹਰੇਕ ਨੂੰ ਪੈਨਸ਼ਨ ਦਿੱਤੀ ਜਾਵੇ ਤਾਂ ਥੋੜੀ ਜਿਹੀ ਇਹ ਬੰਦ ਕਰੀ ਜਾਵੇ ਜਦ ਆਪ ਹੀ ਖਾਵੇ ਆਪੇ ਪੈਰੀ ਪਹਿਲਾਂ ਆਪੇ ਇਸ਼ੂ ਹੈ ਇਹ ਇਸ਼ੂ ਵੱਡਾ ਹੈ ਨੰਬਰ 1 ਨੰਬਰ 2 ਜਿਹੜਾ ਇਹ ਕਰਦੇ ਨੇ ਕਿ ਜੀ ਅਸੀਂ ਆਹ ਕਰ ਦਾਂਗੇ ਪਾਣੀ ਪਾਣੀ ਪੋਲਿਊਟ ਦੋਨਾਂ ਧਿਰਾਂ ਕਰਦੀਆਂ ਨੇ ਦੋਨੇ ਸਰਕਾਰਾਂ ਕਰਦੀਆਂ ਨੇ ਇਹਨਾਂ ਨੇ ਕਿਸੇ ਨਹੀਂ ਰੋਕਿਆ ਪੋਲਿਊਸ਼ਨ ਕੰਟਰੋਲ ਬੋਰਡ ਦਾ ਹਾਲ ਦੇਖਦੇ ਹਾਂ ਪਹਿਲਾਂ ਵੀ ਹੁਣ ਵੀ ਉਹ ਕਹੀ ਜਾਂਦੇ ਰਾਣਾ ਗੁਰਜੀਤ ਨੇ ਕਰਿਆ ਇਹ ਕਹੀ ਜਾਂਦੇ ਨੇ ਅਕਾਲੀਆਂ ਦੀ ਇੰਡਸਟਰੀ ਕਰਿਆ ਉਹ ਕਹਿੰਦੇ ਕਾਂਗਰਸ ਦੀ ਇੰਡਸਟਰੀ ਇੰਡਸਟਰੀ ਸਭ ਦੀ ਹੋਈ ਹੈ ਸੋ ਇਹਦੇ ਵਿੱਚ ਜਿਹੜਾ ਪਾਣੀ ਪੋਲਿਊਟ ਹੋ ਰਿਹਾ ਉਹਦੇ 'ਤੇ ਉਸ ਤਰੀਕੇ ਨਾਲ ਗੰਭੀਰ ਹੈ ਹੀ ਨਹੀਂ ਇਹ ਮੈਨੂੰ ਕੋਈ ਦਿਖਾ ਦੇਣ ਇਹ ਕਹਿੰਦੇ ਨੇ ਵਰਲਡ ਬੈਂਕ ਦਾ ਅਸੀਂ RO ਪਲਾਂਟ ਲਾ ਦਾਂਗੇ ਪਾਣੀ ਕਿਵੇਂ ਠੀਕ ਹੋਵੇ ਪੰਜਾਬ ਦਾ ਜੀ ਕੋਈ ਕੁਐਸਚਨ ਨਹੀਂ ਕਰਿਆ ਵੱਧ ਟਿਊਬਵੈੱਲ ਦੇ ਦਿਓ ਕਨੈਕਸ਼ਨ ਜ਼ਿਆਦਾ ਦੇ ਦਿਓ ਦੋਨੇ ਤਰ੍ਹਾਂ ਕਹਿੰਦੀਆਂ ਨੇ ਸੋ ਇਹ ਦੂਜਾ ਮੁੱਦਾ ਪੰਜਾਬ ਦਾ ਜਿਹੜਾ ਇਹ ਨਹੀਂ ਕਰ ਰਹੇ ਤੀਜਾ ਮੁੱਦਾ ਜਿਹੜਾ ਹੈ ਕੇਂਦਰ ਦੇ ਨਾਲ ਲੜਾਈ ਕਰਨੀ ਕਿ ਸਾਡਾ ਡਾਂਗਾ ਖੋਲ੍ਹੋ ਸਾਡਾ ਵਪਾਰ ਤਕੜਾ ਹੋਵੇ ਅਸੀਂ ਦੂਜੇ ਕਿਉਂਕਿ ਪਾਕਿਸਤਾਨ ਤਾਂ ਬੰਦਾ ਉੱਦਾਂ ਹੀ ਲੈ ਜੂਗਾ 35 ਕਿਲੋਮੀਟਰ ਦਾ ਕਿ 60-40 ਕਿਲੋਮੀਟਰ ਦਾ ਡਿਸਟੈਂਸ ਹੈ ਸਾਡਾ ਵਪਾਰ ਤਕੜਾ ਹੋਵੇ ਸਾਨੂੰ ਕੇਂਦਰ ਦੇ ਵਿੱਚੋਂ ਸਾਡੀ ਇੰਡਸਟਰੀ ਤਕੜੀ ਹੋਵੇ ਆਹ ਜਿਹੜਾ GST ਰਾਹੀਂ ਤੁਸੀਂ ਸਾਡਾ ਖਰਾਬ ਕਰਿਆ ਕੰਮ ਜਿੰਨੇ ਟੈਕਸ ਇੱਥੇ ਇਕੱਠੇ ਹੋਣ ਉਹ ਕੀ ਹੈ ਇਹਨਾਂ 'ਚੋਂ ਕਿਸੇ ਨੇ ਨਹੀਂ ਦੱਸਿਆ 5 ਸਾਲਾਂ ਬਾਅਦ ਇੱਕ ਮਿੰਟ ਜੀ ਲੈਟ ਮੀ ਕੰਪਲੀਟ ਵਿੱਚ ਨਹੀਂ ਬੋਲੀ ਦਾ ਤੁਸੀਂ ਬਹੁਤ ਪੜ੍ਹੇ ਲਿਖੇ ਹੋ ਪਰ ਮੈਨੂੰ ਹੈਰਾਨ ਆ ਜਿੱਦਾਂ ਦਾ 2000 ਤੋਂ ਲੈ ਕੇ ਇਨਡਾਇਰੈਕਟ ਟੈਕਸ 6 ਗੁਣਾ ਹੋ ਗਏ ਅਤੇ ਡਾਇਰੈਕਟ ਟੈਕਸ 6ਵਾਂ ਹਿੱਸਾ ਰਹਿ ਗਏ ਆਹ ਹਾਲ ਹੈ ਇਸ ਕਰਕੇ ਲੋਕਾਂ ਦੀ ਲੁੱਟ ਕਰੀ ਜਾ ਰਹੀ ਹੈ ਜਿਹਦੇ ਕੋਲ ਪੈਸਾ ਉਹ ਤੋਂ ਟੈਕਸ ਲਿਆ ਨਹੀਂ ਜਾ ਰਿਹਾ ਇਹ ਪੰਜਾਬ ਦੀ ਤਰਾਸਦੀ ਹੈ ਇਹ ਦੋਹਾਂ ਦਾ ਧਿਰਾਂ ਦਾ ਜ਼ਿੰਮੇਵਾਰ ਪੰਜਾਬ ਨੂੰ ਦੱਸੂਗਾ ਕੌਣ ਵੀ ਕਿਹੜੇ ਮੁੱਦੇ 'ਤੇ ਵੋਟ ਪਾਵੇ ਉਹ ਲੋਕ ਦੱਸ ਰਹੇ ਨੇ ਦੱਸ ਰਹੇ ਨੇ ਆਹ ਲੋਕ ਸਵਾਲ ਕਰ ਰਹੇ ਨੇ ਆਹੀ ਸਵਾਲ ਜਿਹੜੇ ਤੁਸੀਂ ਲਿਖੇ ਨੇ ਉੱਤੇ ਇਹ ਸਵਾਲ ਹੀ ਕਰੇ ਨੇ ਵੀ ਦੱਸੋ ਜੀ ਨਿਸ਼ਾਨਾ ਕੀ ਹੋਇਆ ਦੱਸੋ ਜੀ ਬੇਰੁਜ਼ਗਾਰੀ ਦਾ ਕੀ ਹੋਇਆ ਦੱਸੋ ਜੀ ਤੁਸੀਂ ਜਿਹੜੇ ਕਹਿੰਦੇ ਇੰਨੇ ਰੁਜ਼ਗਾਰ ਦੇਵਾਂ ਕਿਸਾਨੀ ਦਾ ਕੀ ਹੋਇਆ ਦੱਸੋ ਤੁਸੀਂ ਕਿੱਥੇ ਜਿਹੜੇ ਸੁਈਸਾਈਡ ਵਿਕਟਮ ਨੇ ਇਹਨਾਂ ਦਾ ਕੀ ਕਰਿਆ ਆਹ ਤੁਹਾਡੀ ਪਾਲਸੀ ਕਿਹੜੀ ਲਾਈ ਹੈ ਸਵਾਲ ਕਰ ਰਹੇ ਨੇ ਇਹ ਸੋ ਇਹ ਸਵਾਲ ਕਰ ਰਹੇ ਨੇ ਜੇ ਤੁਸੀਂ ਕਹਿੰਦੇ ਸੀ ਨੋਟਬੰਦੀ ਨਾਲ ਕਾਲਾ ਧਨ ਬੰਦ ਹੋਏਗਾ ਕਿੱਥੇ ਕਾਲਾ ਧਨ ਬੰਦ ਹੋਇਆ ਮੈਂ ਵੀਡੀਓ ਦਿਖਾ ਦਿੰਦਾ ਕਿੱਥੇ ਕਾਲਾ ਧਨ ਬੰਦ ਹੋਇਆ ਕਿੱਥੇ ਨੌਕਰੀਆਂ ਮਿਲੀਆਂ ਨੇ ਕਿੱਥੇ ਤੁਸੀਂ ਜਿਹੜਾ ਕਹਿੰਦੇ ਸੀ ਅੱਤਵਾਦ ਖਤਮ ਹੋ ਜੂ ਕਿੱਥੇ ਖਤਮ ਹੋਇਆ ਕਿੰਨੇ ਨਕਲੀ ਨੋਟ ਤੁਸੀਂ ਫੜੇ ਨੇ ਦਿਖਾ ਦਿਓ ਤੁਸੀਂ ਕਹਿੰਦੇ ਰੱਖਿਆ ਸੌਦਾਂ 'ਚ ਬੇਈਮਾਨੀ ਹੁੰਦੀ ਹੈ ਕਿਹੜੇ ਰੱਖੇ ਸੌਦਾਂ 'ਚ ਹੋਈ ਹੈ ਉਹ ਦੱਸ ਦਿਓ ਬਹੁਤ ਧੰਨਵਾਦ ਡਾਕਟਰ ਗਰਗ ਤੁਹਾਡਾ ਹਰਜੀਤ ਸਿੰਘ ਕਿੰਗਰਾ ਤੁਹਾਡਾ ਇਕਬਾਲ ਸਿੰਘ ਤੁਹਾਡਾ ਅਮਰਜੀਤ ਸਿੰਘ ਤਾਰਨੀ ਤੁਹਾਡਾ ਬੂਟਾ ਸਿੰਘ ਵਿਰਾਕੀ ਤੁਹਾਡਾ ਇਸ ਡਿਬੇਟ ਤੋਂ ਬਾਅਦ ਸਿਆਸਤ ਨੂੰ ਵੋਟਾਂ ਖਰਾਬ ਹੋਣ ਦੀ ਚਿੰਤਾ ਸਤਾਉਣ ਲੱਗੀ ਹੈਗੀ ਹੈ ਸਵਾਲ ਇਹ ਹੈਗਾ ਜੇ ਸਾਡਾ ਚੁਗਿਰਦਾ ਖਰਾਬ ਹੋ ਗਿਆ ਸਾਡਾ ਸਮਾਜ ਖਰਾਬ ਹੋ ਗਿਆ ਉਹਦੀ ਚਿੰਤਾ ਕੌਣ ਕਰੇਗਾ ਇਸੇ ਕਰਕੇ ਅਸੀਂ ਚਿੰਤਾ ਕਰ ਰਹੇ ਹਾਂ ਇਸੇ ਕਰਕੇ ਡਿਬੇਟ ਕਰ ਰਹੇ ਹੈਗੇ ਆ ਵਾਰ ਵਾਰ ਡਿਬੇਟ ਕਰਾਂਗੇ ਤੁਹਾਨੂੰ ਜਾਗਰੂਕ ਕਰਾਂਗੇ ਕਿਹੜੇ ਮੁੱਦੇ 'ਤੇ ਵੋਟ ਪਾਏ ਪੰਜਾਬ ਤੁਸੀਂ ਵਾਕਈ ਬਹੁਤ ਜਾਗਰੂਕ ਹੈਗੇ ਆ ਤੁਹਾਨੂੰ ਸਲਾਮ ਕਰਦਾ ਮੈਂ ਪੰਜਾਬੀਆਂ ਨੂੰ ਸਲਾਮ ਕਰਦਾ ਇਸ ਮੰਚ ਤੋਂ ਤੁਸੀਂ ਵਾਕਈ ਜਾਗਰੂਕ ਹੈਗੇ ਆ ਤੁਹਾਨੂੰ ਪਤਾ ਹੈਗਾ ਕਿ ਦੇਸ਼ ਕਿਵੇਂ ਬਚੇਗਾ ਤੁਹਾਨੂੰ ਪਤਾ ਹੈਗਾ ਪੰਜਾਬ ਦੀਆਂ ਸਰਹੱਦਾਂ ਕਿਵੇਂ ਬਚਣਗੀਆਂ ਤੁਹਾਨੂੰ ਪਤਾ ਹੈਗਾ ਪੰਜਾਬ ਦੀ ਜਵਾਨੀ ਕਿਵੇਂ ਬਚੇਗੀ ਤੁਹਾਨੂੰ ਹੀ ਸਭ ਕੁਝ ਪਤਾ ਹੈਗਾ ਤੁਸੀਂ ਸਿਰਫ ਸਿਆਸਤਦਾਨਾਂ ਨੂੰ ਦੱਸਣਾ ਕਿ ਸਾਨੂੰ ਪਤਾ
ਤੁਸੀਂ ਸਾਨੂੰ ਉਲਝਾ ਰਹੇ ਹੋ। ਜੇ ਸਿਆਸਤਦਾਨਾਂ ਨੂੰ ਤੁਸੀਂ ਨਹੀਂ ਦੱਸੋਗੇ ਇਹ ਤੁਹਾਨੂੰ ਉਲਝਾਉਂਦੇ ਰਹਿਣਗੇ। ਸਿਆਸਤਦਾਨਾਂ ਨੂੰ ਹੁਣ ਜਗਾਉਣ ਦਾ ਵੇਲਾ ਆ ਗਿਆ। ਇਹਨਾਂ ਨੂੰ ਪੁੱਛੋ ਤੁਹਾਨੂੰ ਪੈਨਸ਼ਨ ਕਿੰਨੀ ਮਿਲਦੀ ਹੈਗੀ ਅਤੇ ਸਾਨੂੰ ਕਿੰਨੀ ਮਿਲਦੀ ਹੈਗੀ ਆ, ਤੁਹਾਨੂੰ ਤਨਖਾਹ ਕਿੰਨੀ ਮਿਲਦੀ ਅਤੇ ਸਾਨੂੰ ਕਿੰਨੀ ਮਿਲਦੀ ਹੈਗੀ ਆ। ਇਹਨਾਂ ਨੂੰ ਪੁੱਛੋ ਤੁਹਾਡੇ ਬੱਚੇ ਕਿੱਥੇ ਪੜ੍ਹਦੇ, ਸਾਡੇ ਬੱਚੇ ਕਿੱਥੇ ਪੜ੍ਹਦੇ ਹੈਗੇ, ਤੁਹਾਡਾ ਇਲਾਜ ਕਿੱਥੇ ਹੁੰਦਾ ਅਤੇ ਸਾਡਾ ਇਲਾਜ ਕਿੱਥੇ ਹੁੰਦਾ। ਇਹਨਾਂ ਨੂੰ ਪੁੱਛਣਾ ਸ਼ੁਰੂ ਕਰ ਦਿਓ, ਜਦੋਂ ਪੁੱਛਣਾ ਸ਼ੁਰੂ ਕਰ ਦੋਗੇ ਸਿੱਖਿਆ ਸਿਹਤ ਸਾਰੇ ਢਾਂਚੇ ਦਰੁਸਤ ਹੋਣੇ ਸ਼ੁਰੂ ਹੋ ਜਾਣਗੇ। ਬਹੁਤ ਧੰਨਵਾਦ।